ਤੁਸੀਂ ਦੇਖ ਰਹੇ ਹੋ ਜਸ ਟੀਵੀ, ਮੈਂ ਕੇਪੀ ਸਿੰਘ ਤੁਹਾਡਾ ਸਵਾਗਤ ਕਰਦਾ। ਰੁਪਇਆ ਡਿੱਗਦਾ ਪਿਆ ਡਾਲਰ ਦੇ ਮੁਕਾਬਲੇ, ਅਤੇ ਪੈਟਰੋਲ ਹੈ ਜਿਹੜਾ ਛਾਲਾ ਮਾਰਦਾ ਪਿਆ। ਕਹਿੰਦੇ ਰੁਪਏ ਦਾ ਦੁਬਾਰਾ ਨਿਕਲ ਰਿਹਾ ਅਤੇ ਪੈਟਰੋਲ ਛਾਲਾ ਮਾਰ ਰਿਹਾ। ਇਸੇ ਸਵਾਲ 'ਤੇ ਅਸੀਂ ਚਰਚਾ ਕਰਨੀ ਹੈ, ਤੇਲ ਐਕਸੀਲੇਟਰ 'ਤੇ ਕਿਉਂ ਅਤੇ ਰੁਪਇਆ ਵੈਂਟੀਲੇਟਰ 'ਤੇ ਕਿਉਂ। ਇਹ ਬਹਿਸ ਕਿਉਂ ਕਰਨੀ ਪੈ ਰਹੀ ਹੈ ਤੁਹਾਨੂੰ ਇਹ ਵੀ ਦੱਸ ਦਈਏ, ਤੇਲ 'ਤੇ ਸਿਆਸਤ ਹੋ ਰਹੀ ਹੈ, ਪੈਟਰੋਲ ਡੀਲ ਦੀਆਂ ਕੀਮਤਾਂ ਦੇ ਖਿਲਾਫ਼ ਕਾਂਗਰਸ ਦਾ ਭਾਰਤ ਬੰਦ ਦਾ ਸੱਦਾ, ਕਿਉਂਕਿ ਕੀਮਤਾਂ ਲਗਾਤਾਰ ਵੱਧ ਰਹੀਆਂ। ਕਾਂਗਰਸ ਨੇ ਇੱਕੀ ਵਿਰੋਧੀ ਧਿਰਾਂ ਦਾ ਮੁਜ਼ਾਹਰਾ ਕੀਤਾ। ਰਾਹੁਲ ਦਾ ਦਿੱਲੀ 'ਚ ਮਾਰਚ ਹੋਇਆ, ਦੇਸ਼ ਭਰ ਵਿੱਚ ਬੰਦ ਦੇ ਸੱਦੇ ਨੂੰ ਰਲਵਾਂ ਮਿਲਵਾਂ ਹੁੰਗਾਰਾ ਮਿਲਿਆ। ਕਈ ਸੂਬਿਆਂ 'ਚ ਹਿੰਸਾ ਹੋਈ ਹੈ, ਜ਼ਿਆਦਾਤਰ ਸੂਬਿਆਂ 'ਚ ਪੈਟਰੋਲ 80 ਰੁਪਏ ਪਾਰ ਹੋ ਗਿਆ, 1 ਡਾਲਰ ਦੀ ਕੀਮਤ 72 ਰੁਪਏ ਪਾਰ ਹੋ ਚੁੱਕੀ ਹੈ। ਤੇਲ ਦੀਆਂ ਕੀਮਤਾਂ ਸਾਡੇ ਹੱਥ ਵਿੱਚ ਨਹੀਂ, ਰਵੀ ਸ਼ੰਕਰ ਪ੍ਰਸਾਦ ਕਹਿ ਰਹੇ ਆ, ਸਾਡੇ ਕੇਂਦਰੀ ਮੰਤਰੀ ਨੇ। ਜੋ ਦੇਸ਼ ਸੁਣਨਾ ਚਾਹੁੰਦਾ, ਪੀ ਐੱਮ ਉਸੇ ਦੇ ਚੁੱਪ ਹੈ, ਰਾਹੁਲ ਗਾਂਧੀ ਕਹਿ ਰਿਹਾ ਕਾਂਗਰਸ ਦੇ ਕੌਮੀ ਪ੍ਰਧਾਨ ਹੈ। ਪੈਟਰੋਲ ਦੀ ਕੀਮਤ 40 ਰੁਪਏ ਫੀ ਲੀਟਰ ਹੋਵੇ, ਇਹ ਸੁਬ੍ਰਮਣਿਅਮ ਸਵਾਮੀ ਭਾਰਤੀ ਜਨਤਾ ਪਾਰਟੀ ਦੇ ਆਪਣੇ ਕਹਿ ਰਹੇ ਆ, ਜਿਹੜੇ ਐੱਮ ਪੀ ਨੇ। ਸਰਕਾਰ ਬਦਲਣ ਦਾ ਵਕਤ ਆਉਣ ਵਾਲਾ, ਇਹ ਡਾਕਟਰ ਮਨਮੋਹਨ ਸਿੰਘ ਕਹਿ ਰਹੇ ਫਾਰਮਰ ਪ੍ਰਾਈਮ ਮਿਨਿਸਟਰ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ, ਤਸਵੀਰਾਂ ਜਲੰਧਰ, ਲੁਧਿਆਣਾ, ਹੁਸ਼ਿਆਰਪੁਰ, ਸੰਗਰੂਰ ਪ੍ਰੋਟੈਸਟ ਹੋ ਰਿਹਾ, ਵਿਰੋਧ ਕੀਤਾ ਜਾ ਰਿਹਾ। ਮੁੰਬਈ, ਲਖਨਊ, ਗੁਹਾਟੀ, ਹੈਦਰਾਬਾਦ, ਕਿਤੇ ਦੁਕਾਨਾਂ ਬੰਦ ਹੈ ਅਤੇ ਕਿਤੇ ਮੁਜ਼ਾਹਰੇ ਹੋ ਰਿਹਾ। ਜਲੰਧਰ ਵਿੱਚ ਇਲਜ਼ਾਮ ਇਹ ਲੱਗਿਆ ਕਿ ਜ਼ਬਰਦਸਤੀ ਦੁਕਾਨਾਂ ਬੰਦ ਕਰਾਈਆਂ। ਸੁਨੀਲ ਜਾਖੜ ਉੱਥੇ ਕਾਂਗਰਸ ਦੇ ਪ੍ਰਧਾਨ, ਸੂਬਾ ਪ੍ਰਧਾਨ ਅਤੇ ਮੈਂਬਰ ਪਾਰਲੀਮੈਂਟ, ਉਹ ਉੱਥੇ ਅਗਵਾਈ ਕਰ ਰਹੇ ਸੀਗੇ। ਅਤੇ ਇਸ ਸਭ ਦੇ ਵਿਚਾਲੇ ਵੱਡਾ ਸਵਾਲ ਇੱਕੋ ਹੀ ਪੁੱਛਾਂਗੇ, ਸਵਾਲ ਅਸੀਂ ਇਹ ਪੁੱਛਾਂਗੇ, ਪੈਟਰੋਲ ਡੀਜ਼ਲ ਦੀਆਂ ਵੱਧਦੀਆਂ ਕੀਮਤਾਂ ਅਤੇ ਡਿੱਗਦੇ ਰੁਪਏ ਲਈ ਜ਼ਿੰਮੇਵਾਰ ਕੌਣ ਹੈ। ਇਸ ਸਵਾਲ 'ਤੇ ਬਹਿਸ ਕਰਾਂਗੇ, ਪਰ ਇਸ ਸਵਾਲ ਤੋਂ ਪਹਿਲਾਂ ਸਿਆਸਤ ਦੀ ਜ਼ੁਬਾਨ ਸੁਣ ਲਈਏ, ਉਹ ਕਹਿ ਕੀ ਰਹੀ ਹੈ। 4 ਸਾਲ ਹੋ ਗਏ ਔਰ ਦੇਸ਼ ਕੋ ਸਾਫ਼ ਦਿਖਾਈ ਦੇਣੇ ਲੱਗਿਆ ਹੈ ਕਿ ਬੀਜੇਪੀ ਕੀ ਸਰਕਾਰ ਨੇ ਕਿਆ ਕੀਆ ਹੈ। ਨਰੇਂਦਰ ਮੋਦੀ ਜੀ ਕਹਿਤੇ ਥੇ 70 ਸਾਲ ਮੇਂ ਕੁਛ ਨਹੀਂ ਹੁਆ, ਜੋ 70 ਸਾਲ ਮੇਂ ਨਹੀਂ ਹੁਆ ਵੋ ਹਮ 4 ਸਾਲ ਮੇਂ ਕਰਕੇ ਦਿਖਾ ਦੇਂਗੇ। ਔਰ ਸੱਚਮੁੱਚ ਮੇਂ ਜੋ ਉਨ੍ਹੋਂਨੇ 4 ਸਾਲ ਮੇਂ ਕੀਆ 70 ਸਾਲ ਮੇਂ ਨਹੀਂ ਹੁਆ ਹੈ। ਮੇਰੀ ਰਾਏ ਥੀ ਕਿ ਹਮਾਰੇ ਜੋ ਪੈਟਰੋਲ ਹੈ वो 40 रुपए से ज़्यादा बिकना नहीं चाहिए, और उसमें मुनाफा भी पेट्रोल पंप खरीद सकते हैं, कमा सकते हैं। जो बाहर से ऑयल आज की दाम पर आ रही है, उसकी प्रोसेसिंग होकर जब तक, यानी रास्ते में उसका फ्रेट सब जोड़कर पेट्रोल पंप जब पहुंचती है, वो सिर्फ 32 रुपीस है। तांडव और मौत का खेल बंद होना चाहिए, और हमारा यह आरोप है कि जनता को कुछ परेशानी है, लेकिन जनता इस बंद के साथ नहीं खड़ी है, और इसी के कारण कांग्रेस पार्टी और विपक्ष के बाकी लोग गुस्से में खींच कर खौफ का माहौल पैदा कर रहे हैं। भारत तो बंद होगा नहीं, भारत तो दौड़ेगा भी और चलेगा भी, और भारत बंद की हवा भी, कांग्रेस की जो भारत बंद का आह्वान है उसकी हवा भी निकलेगी, और जो महागठबंधन का कांग्रेसी गुब्बारा है वो भी फूटेगा। किस लिए भारत बंद है भाई? इसलिए भारत बंद है कि जब 2014 में कांग्रेस पार्टी ने जो विरासत दी थी, वो 11% के इर्द गिर्द की महंगाई दर थी, जिसे कि मोदी जी ने अपने परिश्रम से, प्रयास से, परफॉर्मेंस के माध्यम से 4% खड़ी करी। इसलिए भारत बंद है कि देश से महंगाई माफियाओं का पर नकेल लगाई गई, देश के आम आदमी, देश के कमजोर तबके, देश के गरीब तबके, और उनकी सरकार को इतना घमंड है कि जब आज तमाम दल कहीं धरना दे रहे हैं, प्रदर्शन कर रहे हैं, उसी दिन डीजल पेट्रोल और बढ़ा दिया। अगर आज सुबह आपने देखा होगा, कुछ जगह पर कुछ पैसा और बढ़ा दिया। सरकार को देखो कितना घमंड है, ये कहीं ना कहीं अहंकार है सरकार का। विकास के मुद्दे पर सरकार का सहयोगी बने, लोकतंत्र में विपक्ष की जो भूमिका है, विपक्ष अपनी नकारात्मक भूमिकाओं को छोड़ करके सकारात्मक भूमिका में रहेगा तो अपनी प्रासंगिकता को बना रहेगा, बनाए रख पाएगा, अन्यथा आने वाले समय में उनकी ये नकारात्मकता उन्हें विपक्ष में
बैठने लायक भी नहीं छोड़ेगी। किसी नाल भी कोई धक्का नहीं, सारे ने अपने आप बंद की है। सब कोई दुकानदार नहीं बोल रहा, सारे सामने कोई दुकानदार है भी नहीं। मोदी जी वो भाषण सुनने चाहिए अपने, जो 14 तो पहला बोलते सी, अज जहाजा च की जाना। आम जिहड़ा तकड़े तो तकड़ा बंदा उन्हों भी लिया के साइकिल ते रिक्शे ते स्कूटर ते मजबूर करता। अज जदों बच्चे स्कूल जाने अपने माँ बाप नूं कहिंदे आ वी माँ बाप सानू स्कूल छड्डे आओ, तां उस वेले माँ बाप कोल शर्मसार हो जांदे आ वी इन्नी साडी तनखाह नहीं, जिन्ना डीजल पेट्रोल हो गया, कित्थों डीजल पवाईए, कित्थों पेट्रोल पवाईए स्कूटर दे विच। खास पैनल साडा मौजूद हैगा ना, तुहाडा तारफ करा रहे, उन्हां तों सवाल जवाब करने हैगे आ। डॉक्टर जगवंत सिंह अर्थ शास्त्री ने, तो बड़ा लंबा तजर्बा है ना अर्थ शास्त्र चंगी तरह समझते। डॉक्टर जगवंत सिंह बहुत स्वागत है। भगवत दयाल शर्मा ये भारतीय जनता पार्टी नुमाइंदगी करते हैं, शर्मा जी थोड़ा बहुत स्वागत है। हरदीप सिंह किंगरा कांग्रेस तो ने, हरदीप सिंह किंगरा थोड़ा बहुत स्वागत है। जसतेज सिंह आम आदमी पार्टी तो, जसतेज सिंह थोड़ा बहुत स्वागत है। सब तो पहला सवाल बी डी शर्मा तुम्हें करना चाहूँगा, भगवत दयाल शर्मा सवाल बड़ा औखा है, कांग्रेस पूछ रही है कि है कांग्रेस पूछ रही, उनका जवाब तो तुम देता कि ये जनता नहीं पूछ रही है कि कांग्रेस पूछ रही है। मैं जनता नुमाइंदा, मैं जनता नुमाइंदा सवाल पूछ रहा, 80 रुपए पार हो गया पेट्रोल, 72 रुपए पार हो गया डॉलर, की कर रही है सरकार? देखो के पी सिंह, जदों साडा देश आज़ाद होया सी उस वक्त एक डॉलर की कीमत एक रुपए के बराबर होनी सी। 70 साल देश नूं आज़ाद होए, 70 साल दे विच ज़्यादा टाइम कांग्रेस पार्टी दा राज है। असी दूजी बार सरकार तो आए हाँ, पहले अटल बिहारी वाजपेयी जी प्रधानमंत्री सी, हुण नरेंद्र मोदी जी के नेतृत्व असी भारत में आए हैं। जिहड़ा आरोप लगा रही है उन्हें पंजाब कैप्टन साहब के नेतृत्व कांग्रेस पार्टी की सरकार बनी है। मैं तुहानू थोड़ा सिलसिलेवार तरीके नाल बताना चाहवागा, जिहड़ा पेट्रोल है इहदे विच जिन्ना टैक्स सी 19 रुपए सेंटर का है, 17 रुपए स्टेट का है, तो 4 रुपए जिहड़े पेट्रोल पंप मालिक ने उन्हां दा कमीशन है। इस प्रकार 40 रुपए 40 रुपीज टोटल टैक्स बनता सी। जे तुसी इन्ने चिंतित हो पेट्रोल दे दामां नाल, तुहाडी पंजाब च फुल मेजोरिटी की सरकार है, तुसी उन्हां दा वैट घटाओ। हुणे आज बड़ा सौखा है भगवत दयाल शर्मा, यह गल कहनी बहुत सौखी लगती है। तुसी कह रहे हो 70 साल कांग्रेस ने राज किया है, तुसी कहते सी आपकी बार मोदी सरकार अच्छे दिन लाएगी सरकार, वो नारा तुहाडा खत्म, तुसी एडमिट करो ना वो नारा खत्म हो गया। देख के पी सिंह, मैं तुहानू बताना चाहुंदा, तुसी ला लियो कैप्टन अमरिंदर सिंह नूं सवाल कर लांगे, पुछ लांगे, कांग्रेस मंच ते बैठे आ, तुसी आदा सवाल दा जवाब दो। एक्साइज ड्यूटी तुहाडे हत्थ विच है कि सूबा सरकार दे हत्थ विच है? देखो मैं तुहानू दस्सिया कि 19 रुपए सेंटर दे हैं, 17 रुपए स्टेट दे हैं, 4 रुपए पेट्रोल मालिक दे हैं। आज ही राजस्थान सरकार जिहड़ी साडी बीजेपी दी सरकार है उन्हें घोषणा की है कि असी 4% वैट घटावांगे। इलेक्शन है उत्थे तां करके लख करोड़ रुपया बीजेपी सरकार दे आउण तों बाद 2014 तो लैके हुण तक जिहड़ा वो इन्हां ने इकट्ठा कीता तेल तो। एक होर थोड़ी मैं खबर दिना, असी तेल बाहरले मुल्कां नूं भी भेजदे आ। खबर मैनू ना दो हरदीप सिंह, नहीं बाहरले मुल्कां नूं भी भेजदे आ। मैनू पता बाहरले मुल्कां दी गल मैं कर लूंगा, मैनू दसो पंजाब दे विच तुसीं वैट किन्ना ला रहे हो तेल ते? तेल दे उत्ते वैट जिहड़ा है ओ देखो सरकार दी कमाई बची की है स्टेटां दी, पर वैट जिहड़ा साडा, फिर मैनू तां ऐ पंजाब वाले कहिंदे ना वी असीं प्रोटेस्ट नहीं करना पई, अभी तो आप ला रहे वैट। ये प्रोटेस्ट जिहड़ा है एक पंजाब दा नहीं है, ये भारत दे विच हरेक चीज जिहड़ी देखो दुकानां तुसीं पंजाब दीआं बंद करवाईआं, टगरा साहब सारा पंजाब देख रहा तुहानूं, सारा पंजाब सुन रहा। असीं दुकानां बंद नहीं करा रहे केपी, दुकानां लोक आपदे आप बंद कर रहे, लोक अके पए आ सरकार तों। मैं तुहानूं दसदा कि जिहड़ी तुसीं गल करदे हो ये सारे देश दा जिहड़ा प्रॉब्लम है, ये कोई पंजाब दी कल्ली प्रॉब्लम नहीं है। 22 विरोधी पार्टियां इकट्ठियां होईआं ने जिहदे बारे बीजेपी के जिहड़े मंत्री उन्होंने की विचार है, ये विरोधी इकट्ठे हो गए, कहिंदा सरकार कुछ नहीं कर सकती, तेल दे भाव वध रहे हैं,
जे सरकार कुछ नहीं कर सकती फिर हरदीप सिंह किंगरा कुछ करूगा इतना तुम दसो या केपी सिंह करूगा जे सरकार कुछ नहीं कर सकती जो करना वो तो कीता नहीं गा मैं तो तुम्हें राह दे रहे हैं तुम्हें कहना सी गा राहुल गांधी साहब नू भी असि नहीं जा सकते भाई सड़कां ते जे सरकार असि नहीं गए गए लोग आए है लोग आए है लोग आए लोगों ने कांग्रेसियों नू फटाफट कीता नाल भी आओ चलिए चो चल लोग औखे है भारत की पूरी देखो 31% वोटां दे नाल ए सरकार बनी सी 31% वोटां बीजेपी नूं पईआं सी 2014 तुसीं तुसीं वी ना तुसीं आसी दा जवाब दे रहे ना भारतीय जनता पार्टी दा जवाब दे रहे 69% लोक है ओह लोक आए होए सरकार ब्रेक दे विचाले आ तां जवाब सोच लैण जवाब देना की है क्योंकि जवाब देना औखा बहुत है अरविंद केजरीवाल की एक लाइन है जी सारा बड़ी याद आती है पर इतने लाइन दोहरानी लाजमी हैगी है हालांकि आम आदमी पार्टी भी इन्होंने धरने में शामिल हुई हैगी है सवाल यह हैगा अरविंद केजरीवाल कहते हैं कि सब मिले हुए हैं जी ब्रेक तो बाद वापस आके ही सवाल करना जरूर है कि पेट्रोल डीजल दी वाधिया कीमतों डिग देर पहली जिम्मेवार कौन है जसे सिंह तुम आम आदमी पार्टी नुमाइंदगी करते हो हालांकि थोड़ा पता नहीं सीगा तुसी जाना पहला प्रोटेस्ट विच फिर तुसी चले भी गए सवाल यह हैगा तुसी ये गल कहने हो वार वार सब मिले हुए हैं जी मैनू हुण लगता कि सब मिले हुए हैं जी उसमें आप भी मिल गए जी नहीं वो तो इट वॉज ऑलवेज रिलेटिड टू करप्शन जो सारे वो कई बार मैं थोड़े चैनल के उपर पहला भी एग्जाम्पल दे चुके किवें कैप्टन साहब किन्ने स्कैम्स विच इस वेले अकाली दल नूं बचांदे है तो वो करप्शन दे रिलेटिड सीगा बट इस वेले करप्शन ने कि आम लोगों लुटिया जा रहा है ये करप्शन नहीं देखो मैं ये करप्शन किस टाइप ना लो मैं तुम दस दिना 2014 दे विच तुसी ये लगाओ कि टैक्स जिहड़ा सीगा एक्साइज ड्यूटी पेट्रोल दे उपर 9.20 रुपए सीगी पर लीटर ठीक है ये 21 रुपए पर लीटर होगी अगस्त 2017 दे विच एंड इस सितंबर दे विच फिर इन्होंने अंडर प्रेशर आके 2 रुपए घटाते 19 रुपए 50 पैसे होगी सो करप्शन कित्थे है करप्शन देखो डायरैक्टली तो इन्हों करप्शन नहीं कह सकते पर एक लोगों नाल असी धोखाधड़ी कह सकते हैं कि जदों क्रूड कच्चे तेल की कीमत घटिया तो वह फायदा मोदी सरकार ने आम जनता तक नहीं पहुँचाया ठीक है ना मतलब उस वेले घटना चाहिए सीगा जिस बैरल दे रेट्स जिस हिसाब से स्लैश हुए 30-30 डॉलर तक पहुँच गए 100-100 डॉलर वाले अच्छा जसे सिंह हाँ जी एक ईमानदार जवाब दियो जो तुसी प्रोटेस्ट में शामिल हुए तुसी मुख विरोधी पार्टी नू एक गल नहीं कह सके कि जिहड़ियां तुहाडियां स्टेट्स दियां गवर्नमेंट हैगियां कि वह अपना वैट कटाउन नहीं मैं तुहानू दसदा असी दूजियां नू की कहिए बी कि 2019 दा राह देखदा पिया सर नहीं नहीं ये तुसी देखो ना पोजीशन किहदी हुंदी है ये बीजेपी वाली स्टेट्स नू कहंदी है कांग्रेस वाली स्टेट्स नू असी तां रूलिंग जिहड़े हैगे सेंटर दे विच उहनां नू कहणा ना असी अपना फर्ज पूरा कर रहे हैं इस वेले सब तो घट ऑलमोस्ट सुन लो बिच ना बोलो शर्मा जी शुरू होने तो पहला तुसी इह कहा सीगा एक दूजे स्लॉट च नहीं बोलना याद रखो हुण इस वेले उह वी तुहाडा जवाब भी दे रहे हैं इस वेले ऑलमोस्ट वैट सब तो घट दिल्ली दी ही कुछ स्टेट दे विच है 27% वैट है ਪੰਜਾਬ ਦੇ ਵਿੱਚ 35% ਹੈ ਠੀਕ ਹੈ ਬਟ ਬਸ ਮੈਂ ਤੁਹਾਡੇ ਤੇ ਆ ਰਿਹਾ ਜਸਟਿਸ ਸਿੰਘ ਤੁਹਾਡੇ ਸਵਾਲ ਤੇ ਹੀ ਅੱਗੇ ਮੈਂ ਦੁਹਰਾ ਰਿਹਾ ਮੈਂ ਸਿਰਫ ਉਹੀ ਜਸਟਿਸ ਸਿੰਘ ਤੁਸੀਂ ਐਂ ਕਰਦੇ ਉੱਥੇ ਤਾਂ ਮਜਬੂਰੀ ਸੀ ਤੁਸੀਂ ਇੱਥੇ ਕਾਂਗਰਸ ਦੇ ਖਿਲਾਫ ਪ੍ਰੋਟੈਸਟ ਵਿੱਚ ਸ਼ਾਮਲ ਹੋ ਜਾਂਦੇ ਕਿ ਤੁਸੀਂ ਆਪਣਾ ਵੈਟ ਘਟਾਓ ਤੁਸੀਂ ਮੁੱਖ ਵਿਰੋਧੀ ਦੇ ਨੂੰ ਜਸਟਿਸ ਸਿੰਘ ਦੇਖੋ ਪਲੀਜ਼ ਨਹੀਂ ਹਾਂ ਯੂ ਆਰ ਕਰੈਕਟ ਫਰੋਮ ਦੈਟ ਪੁਆਇੰਟ ਆਫ ਵਿਊ ਕਿ ਵੀ ਹਾਂ ਉਹ ਸਭ ਇਸ ਵੇਲੇ ਬਟ ਦੇਖੋ ਚੋਣਾਂ ਚੱਲ ਰਹੀਆਂ ਠੀਕ ਹੈ ਉਹਦੇ ਉੱਪਰ ਜੋ ਸਾਡੇ ਨਾਲ ਧੱਕਾ ਹੋ ਰਿਹਾ ਠੀਕ ਹੈ ਅੱਜ ਇੱਕ ਲੁਧਿਆਣੇ ਦੇ ਵਿੱਚ ਧੱਕਾ ਹੋ ਗਿਆ ਠੀਕ ਹੁਣ ਮੈਂ ਨਵੇਂ ਟੌਪਿਕ ਤੇ ਆਉਣਾ ਨਹੀਂ ਚਾਹੁੰਦਾ ਤੁਹਾਨੂੰ ਵੀ ਪਤਾ ਕਿ ਕਿਸ ਹਿਸਾਬ ਨਾਲ ਇਸ ਵੇਲੇ ਤੁਸੀਂ ਉੱਧਰ ਜ਼ਿਆਦਾ ਰੁੱਝੇ ਹੋਏ ਹੋ ਉੱਧਰ ਉਲਝੇ ਹੋਏ ਆ ਪਹਿਲਾਂ ਪਰ ਮੁੱਦੇ ਚੱਕੇ ਗਏ ਆ ਅਸੀਂ ਚੱਕੇ ਵੀ ਆ ਠੀਕ ਹੈ ਬਟ ਮੈਂ ਇੱਕ ਗੱਲ ਬਸ ਕਹਿ ਸਕਦਾ ਅੱਧਾ ਕੁ ਮਿੰਟ ਲਊਂਗਾ ਦੇਖੋ ਟੈਕਸ ਜੇ ਵੈਟ ਤੇ ਲੈ ਰਹੇ ਆ ਨਾ ਤੇ ਸਟੇਟ ਗਵਰਨਮੈਂਟ ਨੂੰ ਚਾਹੀਦਾ ਕਿ ਉਸ ਮੁਤਾਬਿਕ ਲੋਕਾਂ ਨੂੰ ਦਵੇ ਵੀ ਠੀਕ ਹੈ ਨਾ ਜਿਵੇਂ ਅੱਜ ਅਸੀਂ ਦਿੱਲੀ ਦੇ ਵਿੱਚ 40 ਸਰਵਿਸਿਜ਼ ਵਾਲਾ ਕੰਮ ਸ਼ੁਰੂ ਕਰਤਾ ਆਨਲਾਈਨ ਵਾਲਾ ਅੱਜ ਹੋ ਗਿਆ ਕਿ ਲੋਕੀ ਫੋਨ ਕਰਨਗੇ ਤਾਂ ਲਾਇਸੈਂਸ ਬਣਾਉਣ ਲਈ ਬੰਦਾ ਘਰੇ ਆ ਜਾਏਗਾ ਸੋ ਬੇਸਿਕਲੀ ਇਹ ਹੈ ਕਿ ਵੀ ਤੁਸੀਂ ਟੈਕਸ ਜੇ ਲਗਾ ਰਹੇ ਹੋ ਉਹਦੇ ਮੁਤਾਬਿਕ ਲੋਕਾਂ ਨੂੰ ਸਰਵਿਸਿਜ਼ ਵੀ ਦਿਓ ਠੀਕ ਠੀਕ ਡਾਕਟਰ ਜਗਵੰਤ ਸਿੰਘ ਮੈਂ ਇੱਥੇ ਇੱਕ ਛੋਟਾ ਜਵਾਬ ਦੇ ਮੈਂ ਆ ਰਿਹਾ ਹਰਜੀਤ ਸਿੰਘ ਕਰਾ ਮੈਂ ਆਉਂਗਾ ਹਰਜੀਤ ਸਿੰਘ ਕਰਾ ਆਉਂਗਾ ਡਾਕਟਰ ਜਗਵੰਤ ਸਿੰਘ ਮੈਂ ਤੁਹਾਡੇ ਤੋਂ ਦੋ ਸਵਾਲ ਕਰਦੇ ਆ ਰੁਪਇਆ ਡਿੱਗਦਾ ਪਿਆ ਤੇਲ ਛਾਲਾ ਮਾਰਦਾ ਪਿਆ ਜ਼ਿੰਮੇਵਾਰ ਕੌਣ ਹੈ ਜ਼ਿੰਮੇਵਾਰ ਦੇ ਜਿੱਥੇ ਤੱਕ ਤਾਂ ਤੇਲ ਦੀ ਕੀਮਤ ਵਧਣ ਦਾ ਹੈ ਉਹਦੇ ਵਿੱਚ ਤਾਂ ਪੂਰੇ ਦਾ ਪੂਰਾ ਜਿਹੜਾ ਮੈਂ ਜ਼ਿੰਮੇਦਾਰੀ ਕੇਂਦਰ ਸਰਕਾਰ ਦੀ ਲਾਉਂਦਾ ਕਿਉਂ ਉਹ ਮੈਂ ਤੁਹਾਨੂੰ ਦਾ ਰੀਜ਼ਨ ਦੱਸਦਾ ਕਿ ਜਦੋਂ ਪੈਟਰੋਲ ਅਤੇ ਡੀਜ਼ਲ ਨੂੰ ਡੀਕੰਟਰੋਲ ਕਰਨ ਦਾ ਫੈਸਲਾ ਕੀਤਾ ਗਿਆ ਸੀ ਇਹ ਮਾਰਕੀਟ ਲਿੰਕਡ ਹੋਏਗਾ ਉਹਦੇ 'ਤੇ ਸੀ ਕਿ ਸਰਕਾਰਾਂ ਨੇ ਆਪਣਾ ਟੈਕਸ ਤੈਅ ਕਰ ਲਿਆ ਕਿ ਅਸੀਂ ਪਰ ਲੀਟਰ ਕਿੰਨਾ ਪੈਸਾ ਅਸੀਂ ਲੈਣਾ ਉਸ ਤੋਂ ਬਾਅਦ ਸੀ ਕਿਤੇ ਇੰਟਰਨੈਸ਼ਨਲ ਪ੍ਰਾਈਸ ਵੱਧਦੀਆਂ ਘੱਟਦੀਆਂ ਉਹਦੇ ਹਿਸਾਬ ਦੇ ਨਾਲ ਅਸੀਂ ਕੀਮਤ ਤੈਅ ਕਰਾਂਗੇ ਉਸ ਪੱਕੇ ਜਦੋਂ ਇੱਕ ਵਾਰ ਤੁਸੀਂ ਉਹ ਤੈਅ ਕਰਕੇ ਕਰ ਗਏ ਔਰ ਜਦੋਂ ਕੀਮਤਾਂ ਘਟ ਗਈਆਂ ਤਾਂ ਸਰਕਾਰ ਨੇ ਕੀਮਤ ਘਟਾਉਣ ਦੀ ਬਜਾਏ ਐਕਸਾਈਜ਼ ਐਡ ਕਰਨ ਦਾ ਫੈਸਲਾ ਕੀਤਾ
केंद्र सरकार ने तकरीबन 8-9 वार एक्साइज इनक्रीज़ की, क्योंकि तेल दी कीमतां किसे मौके 32 पर बैरल डॉलर तो जाके फिर मुड़ के उपर 40-45 दे विच बड़ी देर टिकिया रही, फिर 45-50 भी टिकिया रही, तो वह नॉर्मली तकरीबन एवरेज 50 के करीब टिकिया रही। तो क्योंकि इन कीमतों के बड़े वाधे का कारण 9 वार एक्साइज वधाई गई सेंटर द्वारा है, जिहदा कि इस मुल्क नूं जां सरकार नूं कह लो, जे सरकार नूं फायदा तो मुल्क नूं भी फायदा होया, 11 लाख करोड़ का फायदा हो चुका। हुण जदों रुपए दे करके जां दूजे किसे कारणां करके वह कीमतां होर उपर जा रही, तो पूरी तो पूरी जिम्मेदारी केंद्र सरकार की बनती है कि जिहड़ियां 9 वार वधाईयां, सरकार जदों इह जवाब देवे डॉक्टर जगवंत सिंह कि साढ़े हथ विच नहीं हैगा, फिर वो किहड़े हथ नूं जवाब दे रहे हैं, कांग्रेस दे हथ नूं जां आम आदमी दे हथ नूं? ये पॉलिटिशियन झूठ बोलने च माहर हुंदे, मैं उस गल ते तुहानूं गल इक भारतीय जनता पार्टी दे एडे वड्डे लीडर झूठ बोलदे पए, तुसीं ये गल कह रहे हो? मैं तां सरेआम ही बोल रहे हां, प्रधानमंत्री बोलदे हां। मैं इक गुजरात दी गल, गुजरात दी इलैक्शन दे टाइम ते जदों कि कीमतां उपर थले होईआं वधीआं, केंद्र सरकार ने कीमतां वधाउण नहीं दित्तीआं। ਤੁਸੀਂ ਉਹ ਡਾਟਾ ਕੱਢ ਕੇ ਦੇਖ ਲਓ ਕਿ ਜੋ ਫਾਰਮੂਲਾ ਆ ਕਿ ਅਸੀਂ ਡੇਲੀ ਪ੍ਰਾਈਸਿਸ ਚੇਂਜ ਕਰ ਰਹੀਆਂ, 15 ਦਿਨ ਉੱਥੇ ਕੀਮਤਾਂ ਨਹੀਂ ਵਧੀਆਂ। ਇਹ ਸਰਕਾਰ ਦਾ ਸਵਾਲ ਬਹੁਤ ਹੈ, 19 ਦਿਨ ਯੈਸ ਕਰਨਾਟਕਾ ਐਂਡ ਗੁਜਰਾਤ। ਸ਼ਰਮਾ ਜੀ ਜੀ, ਤੁਹਾਡੇ ਮੰਤਰੀ ਝੂਠ ਬੋਲਦੇ ਪਏ ਆ, ਤੁਹਾਡੇ ਸਾਹਮਣੇ ਇੱਕ ਅਰਥ ਸ਼ਾਸਤਰੀ, ਇੰਨੇ ਸਾਲਾਂ ਦਾ ਉਹਨਾਂ ਤਜਰਬਾ, ਤੁਹਾਡੇ ਮੰਤਰੀ ਸਾਹਿਬਾਨ ਨੂੰ ਸਿੱਧਾ ਸਿੱਧਾ ਕਹਿ ਰਹੇ ਆ ਝੂਠ ਬੋਲਦੇ ਪਏ, ਤੁਸੀਂ ਜਵਾਬ ਦਿਓ ਇਸ ਗੱਲ ਦਾ। ਦੇਖੋ ਕੇ ਪੀ ਸਿੰਘ ਜੀ, 2004 ਤੋਂ 2014 ਤੱਕ ਸੈਂਟਰ 'ਚ 10 ਸਾਲ ਲਗਾਤਾਰ ਕਾਂਗਰਸ ਪਾਰਟੀ ਦੀ ਸਰਕਾਰ ਰਹੀ। ਉਹਨਾਂ ਨੂੰ ਫੈਸਲਾ ਲਿੱਤਾ ਕਿ ਜਿਹੜਾ ਪੈਟਰੋਲ ਹੈ ਡੀਜ਼ਲ ਹੈ ਉਹਨਾਂ ਨੂੰ ਅਸੀਂ ਬਾਜ਼ਾਰ ਦੇ ਹਵਾਲੇ ਕਰ ਦਿੰਦੇ ਹਾਂ, ਸਰਕਾਰ ਕੋਈ ਇੰਟਰਫੇਅਰ ਉਹਦੇ ਵਿੱਚ ਨਹੀਂ ਕਰੇਗੀ। ਤੁਸੀਂ ਮੇਰੇ ਸਵਾਲ ਦਾ ਜਵਾਬ ਨਹੀਂ ਦੇ ਰਹੇ। ਦੂਜੀ ਗੱਲ ਸ਼ਰਮਾ ਜੀ, ਤੁਹਾਡੇ ਮੁਤਾਬਕ ਮੈਂ ਸਵਾਲ ਬੜਾ ਉਲਟਾ ਕੀਤਾ, ਤੁਹਾਡੇ ਮੰਤਰੀ ਝੂਠ ਬੋਲਦੇ ਪਏ ਆ, ਤਾਂ ਜਵਾਬ ਹੈ ਤੁਹਾਡੇ ਕੋਲੇ? ਨਹੀਂ, ਕੋਈ ਸਾਡੇ ਮੰਤਰੀ ਕੋਈ ਝੂਠ ਨਹੀਂ ਬੋਲਦੇ। ਇਹ ਆਰੋਪ ਲਗਾਉਣਾ ਬੜਾ ਆਸਾਨ ਹੁੰਦਾ, ਅਸੀਂ ਕਿਹਦੇ ਕੋਲ ਵੀ ਅਸੀਂ ਆਰੋਪ ਲਗਾ ਦਿੰਦੇ ਹਾਂ, ਪਰ ਸਾਡੇ ਜਿਹੜੇ ਮੰਤਰੀ ਨੇ ਬਿਲਕੁਲ ਸੱਚ ਕਹਿੰਦੇ ਨੇ ਕਿ ਇਹ ਜਿਹੜੀ ਕਾਂਗਰਸ ਹੈ ਬੁਖਲਾਈ ਹੋਈ ਹੈ, ਔਰ ਬੁਖਲਾਈ ਦੇ ਨਾਲ ਹੀ ਕਾਂਗਰਸ ਸੋੜੀ ਹੈ। ਇਹ ਕਾਂਗਰਸ ਹੈ ਕਿ ਤੁਹਾਨੂੰ ਹਰ ਚੇਅਰ ਦੇ ਵਿੱਚ ਕਾਂਗਰਸ ਨਜ਼ਰ ਆਉਂਦੀ ਹੈ? ਕਈ ਜਿਹੜੇ ਵਿਅਕਤੀ ਹੁੰਦੇ ਨੇ ਉਹ ਇਹ ਕਾਂਗਰਸ ਮੋਟੀ ਇਹਨਾਂ ਨੂੰ ਇਹਨਾਂ ਤੇ ਵੀ ਇਲਜ਼ਾਮ ਲਾ ਦੋ, ਕੱਲ ਨੂੰ ਫੇਰ ਤੇ ਵੀ ਲਾ ਦੋਗੇ, ਕੋਈ ਨੇ ਕੋਈ ਵਿਚਾਰਧਾਰਾ ਹੁੰਦੀ ਹੈ, ਕੋਈ ਕਾਂਗਰਸ ਨੂੰ ਸਪੋਰਟ ਕਰਦਾ, ਕੋਈ ਤੁਸੀਂ ਚਾਹੁੰਦੇ ਹੋ ਵੀ ਤੁਸੀਂ ਚਾਹੁੰਦੇ ਪੈਟਰੋਲ ਦੀਆਂ ਕੀਮਤਾਂ ਕੰਟਰੋਲ ਨਾ ਕਰੀਏ, ਜਿਹੜੀ ਆਵਾਜ਼ ਉੱਠਦੀ ਉਹਨੂੰ ਕੰਟਰੋਲ ਕਰ ਲਈਏ, ਬਸ ਇਹੀ ਕਰ ਰਹੇ ਹੋ ਨਾ? ਇਸ ਅਸੀਂ ਪੈਟਰੋਲ ਨੂੰ GST ਚਲਾਉਣਾ ਚਾਹੁੰਦੇ ਹਾਂ, GST ਦੀ GST ਕਾਉਂਸਿਲ ਹੈ, ਉਹਦੇ ਵਿੱਚ ਸਾਰੇ ਮੁੱਖ ਮੰਤਰੀ ਨੇ, ਔਰ ਅਸੀਂ ਵਿਚਾਰ ਕਰੀਏ, ਪੰਜਾਬ 'ਚ ਕਾਂਗਰਸ ਹੈ, ਦਿੱਲੀ 'ਚ ਆਮ ਆਦਮੀ, ਆਮ ਆਦਮੀ ਪਾਰਟੀ ਕਾਂਗਰਸ ਪਾਰਟੀ ਜੇ ਇੰਨੀ ਚਿੰਤਾ ਹੈ ਪੈਟਰੋਲ ਦੀ ਡੀਜ਼ਲ ਦੀ, ਘਟਾਏ ਆਪਣੇ ਸਟੇਟ ਪੁੱਛਣਾ ਜ਼ਰੂਰ। ਡਾਕਟਰ ਜਗਵੰਤ ਸਿੰਘ, ਤੁਹਾਡੇ ਜੀਵਨ ਨੂੰ ਕਾਂਗਰਸ ਦਾ ਚਿਹਰਾ ਨਜ਼ਰ ਆਉਂਦਾ, ਕਾਂਗਰਸ ਨੇ ਕਿਹਾ ਸੀ ਇਹ ਗੱਲ ਜਾ ਕੇ ਕਹਿਣੀ ਉੱਥੇ? ਗੱਲ ਇਹ ਹੈ ਕਿ ਮੈਂ ਪਹਿਲਾਂ ਹੀ ਗੱਲ ਕਹੀ ਹੈ ਕਿ ਪੋਲੀਟੀਕਲ ਪਾਰਟੀਆਂ ਦਾ ਇੱਕ ਆਪਣਾ ਤਰੀਕਾ ਹੁੰਦਾ, ਪੋਲੀਟੀਕਲ ਪਾਰਟੀ ਦੇ ਨੁਮਾਇੰਦੇ ਸਪੋਕਸਮੈਨ ਨੂੰ ਆਪਣੀ ਪਾਰਟੀ ਦੀ ਪੋਜੀਸ਼ਨ ਡਿਫੈਂਡ ਕਰਨੀ ਹੁੰਦੀ ਹੈ, ਤਾਂ ਉਹਨਾਂ ਨੇ ਉਸ ਗੱਲ ਦੇ ਇਸੇ ਤਰੀਕੇ ਨਾਲ ਜਵਾਬ ਦੇਣਾ ਸੀ। ਪਰ ਇੱਕ ਸਿੱਧੀ ਜਿਹੀ ਗੱਲ ਹੈ ਕਿ ਜੇ 9 ਵਾਰ ਐਕਸਾਈਜ਼ ਤੁਸੀਂ ਇਨਕਰੀਜ਼ ਕੀਤੀ ਹੈ, ਇਸ ਕਰਕੇ ਉਸ ਮੌਕੇ ਤੁਹਾਡੇ ਕੋਲ ਮੌਕਾ ਸੀਗਾ, ਕਿਉਂਕਿ ਅੰਤਰਰਾਸ਼ਟਰੀ ਕੀਮਤਾਂ ਬਹੁਤ ਥੱਲੇ ਸੀ। ਹੁਣ ਜੇ ਤੁਹਾਡੇ ਕਿਸੇ ਦੋਨੇ ਫੈਕਟਰ ਥੋੜ੍ਹੇ ਥੋੜ੍ਹੇ ਉੱਪਰ ਜਾ ਕੇ ਕੀ ਸਿਚੁਏਸ਼ਨ ਬਣੀ ਆ, ਤਾਂ ਜਿਸ ਤਰੀਕੇ ਨਾਲ ਕੀਮਤਾਂ ਤੁਸੀਂ ਵਧਾਈਆਂ 14 ਤੋਂ ਬਾਅਦ, ਜੋ ਟੈਕਸ ਵਧਾਇਆ ਉਹ ਘਟਾ ਦਿਓ, ਸਿੰਪਲ ਜਿਹੀ ਗੱਲ ਆ। ਕਿੰਗਰਾ ਸਾਹਿਬ, ਬੜਾ ਸਿੰਪਲ ਫਾਰਮੂਲਾ ਹੈਗਾ, ਤੁਸੀਂ ਵੀ ਫਾਰਮੂਲਾ ਅਪਲਾਈ ਕਰਕੇ ਦੇਖੋ ਨਾ। ਮੈਨੂੰ ਤੁਸੀਂ ਇਹ ਕਿਹਾ ਹੈਗਾ ਕਿ ਤੁਸੀਂ ਵੈਟ ਕਿਉਂ ਨਹੀਂ ਘਟਾਉਂਦੇ, ਮੈਂ ਤੁਹਾਡੀ ਇਨਫੋਰਮੇਸ਼ਨ ਵਾਸਤੇ ਦੱਸਦਾ ਕਿ ਪੰਜਾਬ ਦੇ ਵਿੱਚ ਵੈਟ ਸਭ ਤੋਂ ਥੱਲੇ ਹੈ, 17% ਵੈਟ ਹੈ ਡੀਜ਼ਲ ਦੇ ਉੱਤੇ, ਜਦਕਿ ਡੀਜ਼ਲ ਦੇ ਉੱਤੇ ਜਿਹੜਾ ਵੈਟ ਹੈਗਾ ਉਹ ਛੱਤੀਸਗੜ੍ਹ ਦੇ ਵਿੱਚ 26% ਹੈ, ਗੁਜਰਾਤ ਦੇ ਵਿੱਚ 25% ਹੈ, ਮਹਾਰਾਸ਼ਟਰ 24% ਹੈ, ਅਤੇ ਰਾਜਸਥਾਨ ਦੇ ਵਿੱਚ ਜਿਹੜਾ ਉਹ ਮੇਰੇ ਕੋਲ ਫਿਗਰ ਹੈ ਨਹੀਂ ਗੀ, ਅਤੇ ਮੱਧ ਪ੍ਰਦੇਸ਼ 23% ਪੈਟਰੋਲ 'ਤੇ ਕਿੰਨਾ ਲੈ ਰਹੇ? ਪੈਟਰੋਲ 'ਤੇ ਮੈਂ ਚੈੱਕ ਨਹੀਂ ਕੀਤਾ, ਪੈਟਰੋਲ 'ਤੇ 36% ਹੈ ਪੰਜਾਬ ਦਾ ਵਿੱਚ, ਨਹੀਂ ਉਹ ਵੀ ਮਹਾਰਾਸ਼ਟਰ 39% ਮੈਂ ਦੱਸਦਾ ਕਿਉਂ ਆਉਂਦੀ ਹੈ। ਇਹ ਥੋੜਾ ਜਿਹਾ ਕਿਸਾਨਾਂ ਕਰਕੇ ਥੋੜਾ ਜਿਹਾ ਤੁਹਾਨੂੰ ਲੱਗਦਾ ਵੀ ਥੋੜਾ ਜਿਹਾ ਘਟਾ ਕੇ ਚੱਲੋ, ਹੋਰ ਅਸੀਂ ਕਿਹਦੇ ਵਾਸਤੇ ਕਰ ਰਹੇ ਹਾਂ? ਸਰਕਾਰ ਸਾਡੀ ਕਿਸਾਨਾਂ ਵਾਸਤੇ ਹੈ, ਅੱਜ ਤੱਕ ਕਿਸਾਨਾਂ ਵਾਸਤੇ ਸਭ ਕੁਝ ਕਰਨ ਨੂੰ ਤਿਆਰ ਆ, ਤੇ ਕਿਸਾਨਾਂ ਵਾਸਤੇ ਡੀਜ਼ਲ ਘਟਾ ਹੋਵੇ ਤੁਹਾਨੂੰ ਓਬਜੈਕਸ਼ਨੇਬਲ ਹੈ। ਦੂਜੀ ਗੱਲ ਮੈਂ ਤੁਹਾਨੂੰ ਦੱਸਦਾ, ਜਿਵੇਂ ਡਾਕਟਰ ਸਾਹਿਬ ਨੇ ਕਿਹਾ, ਇਹਨਾਂ ਨੇ ਜਿਹੜਾ ਵੀ ਬੰਦਾ ਸਰਕਾਰ ਦੇ ਉਲਟ ਬੋਲੇਗਾ, ਇਹ 2.5 ਬੰਦਿਆਂ ਦੀ ਸਰਕਾਰ ਹੈ। ਦੇਖੋ BJP ਦੀ ਸਰਕਾਰ ਦੇ ਜਦੋਂ ਵਾਜਪਾਈ ਸਾਹਿਬ ਪ੍ਰਧਾਨ ਮੰਤਰੀ ਸੀ, 3 ਮੰਤਰੀ ਹੁੰਦੇ ਸੀ, ਸ਼ਤਰੂਗਨ ਸਿਨਹਾ, ਜਸਵੰਤ ਸਿਨਹਾ ਅਤੇ ਇੱਕ ਅਰੁਣ ਸ਼ੋਰੀ ਜੀ। ਉੱਥੇ ਉਹਨਾਂ ਨੇ ਕਿਹਾ 2.5 ਬੰਦੇ ਸਰਕਾਰ ਚਲਾ ਰਹੇ ਆ, ਇੱਕ ਅਮਿਤ ਸ਼ਾਹ ਚਲਾ ਰਹੇ, 2.5 ਬੰਦੇ ਸਰਕਾਰ ਚਲਾ ਰਹੇ ਆ, ਬੰਦਾ ਜੈਟਲੀ ਹੈ ਸੂਬਿਆਂ ਚੋਂ, ਅੱਧਾ ਬੰਦਾ ਜੈਟਲੀ ਸੂਬਿਆਂ ਚੋਂ, ਅੱਧਾ ਬੰਦਾ ਜੈਟਲੀ ਹੈ। ਜਿਹੜਾ ਇਹਨਾਂ ਦੇ ਉਲਟ ਬੋਲੇਗਾ ਇਹਨਾਂ ਨੂੰ ਕਾਂਗਰਸੀ ਨਜ਼ਰ ਆਏਗਾ, ਚਾਹੇ ਉਹ ਇਕਨੋਮਿਸਟ ਹੈ, ਚਾਹੇ ਉਹ ਡਾਕਟਰ ਹੈ, ਚਾਹੇ ਉਹ ਸੋਸ਼ਲਿਸਟ ਹੈ,
चाहे वह पत्रकार है जेड़ा भी अमित शाह दे मोदी दे उल्ट बोलेगा वह इन्हों कांग्रेसी नजर आएगा तो इस करके इतने बैठे मेरे बीजेपी के वीर नूं कांग्रेसी बन गए डॉक्टर साहब जसवंत सिंह होरी कांग्रेसी या अर्बन नक्सलाइट बच्चा अर्बन नक्सलाइट एक नवा ही बनाता नक्सलाइट जिहड़ा वर्ड है आया सीगा पहले एंटी नेशनल नक्सलवाड़ी पिंड तो आया सी इन्होंने अर्बन नक्सलाइट बना दी एक गल हो रही एक छोटा जिहा ब्रेक करा ब्रेक तो वापस आवांगे जीएसटी दे दायरे दे विच पेट्रोल डीजल लिया जा सकता कि नहीं लिया जा सकता क्योंकि वो सारिया जीएसटी कौंसल दे विच सारिया धिर बैठती है सारे धिर उ की कहदियाँ जो कैमरे सामने होंगे तो उदो की कहते हैं सवाल बहुत महत्वपूर्ण ब्रेक तो बाद वापस आके पूछांगे जरूर पेट्रोल डीजल दी वधिया कीमत तो डिग्जर पहली जिम्मेवार कौन है जसदेव सिंह तुहानूं थोड़ा बहुत लगता होगा कि यूपीए तो एनडीए है तकरीबन इको जिहा काम करदियां पईआं कि नहीं लगता ईमानदार जवाब दिओ नहीं वो तो इहदे ते कोई डाउट ही नहीं पर मैनूं ज़्यादा अफसोस इस गल दा हुंदा कि बई ये साढ़े चार साल तो बाद भी ना एक तो इलैक्शन मोड चो नहीं निकले पहली गल दूजी गल ए हजे तक रियलाइज ही नहीं कर रही कि रूलिंग पार्टी है ठीक है ना इलैक्श जिथे भी इन्होंने कोई गल करनी होंगी है सिर्फ इलैक्शन की स्पीच वांगू चलती है इन्हों की ठीक है प्रेस कॉन्फ्रेंस कोई भी प्रधानमंत्री कर नहीं रहे इन्ने साल तो सिर्फ अपने मनपसंद एक दो चैनल है उन्होंने की रूसवेल्ट प्रेसिडेंट की नकल की है रूसवेल्ट अमरीका तक बोलता ठीक है अपने मनपसंद चैनल के उपर की है ठीक है मन की बात उन्होंने यहोजी की है कि दूजे पास किसी के मन की आवाज आवे ना एक पता नहीं की रियली सॉरी शर्मा जी बट मतलब पता नहीं की बीमारी है हर थां ते 70 साल कांग्रेस ने यह किया मनमोहन सिंह ने यह करता डॉक्टर मनमोहन ने यह करता वह करता मतलब साढ़े चार साल हो गए थोनू वोट पाई है इस करके कि भी कांग्रेस तो लोग दुखी सीगे तुसी फिर ये जो हो रहा कांग्रेस करके हो रहा है इन्ना नॉन परफॉर्मिंग एसेट क्यों क्योंकि मनमोहन सिंह ने करता जे तुसी फिगर्स देखो नॉन परफॉर्मिंग एसेट दे अप्रोक्सीमेटली 10 लाख करोड़ बनते हैं एंड ये एक्साइज ड्यूटी वधा के जिहड़ा फायदा सानू नहीं पहुँचाया गया उहदी भी फिगर अप्रोक्सीमेटली 10 लाख करोड़ के आसपास 11 लाख बनती है मतलब उधरले पासे उही एनपीए एसेट्स नू इन्हां नू होर कर्जा दे जाना हुण पिछे 2 लाख करोड़ दिता सीगा ठीक है ना किसानां वास्ते इन्हां कोल कोई पैसा नहीं है ठीक है मैं आ रहा जिस तुहाडे सवाल लै शर्मा जी मैनूं एक सवाल का जवाब दो ਜਿਹੜਾ ਪੈਟਰੋਲ ਹੈਗਾ ਕਿਤੇ ਕੋਈ ਦੋਸਤੀ ਤਾਂ ਨਹੀਂ ਪਾਰ ਰਹੇ ਤੁਸੀਂ ਹੈ ਕਿਉਂਕਿ ਦੋਸਤ ਵੀ ਬੜੇ ਆ ਤੁਹਾਡੇ ਮੈਂ ਅਸੀਂ ਤਾਂ ਨਹੀਂ ਹੈਗੇ ਮੈਂ ਤੁਹਾਡੀ ਬਾਤ ਦਾ ਜਵਾਬ ਦਿੰਦਾ ਮੈਂ ਸ਼ੁਰੂ ਮੈਂ ਦੱਸਿਆ ਕਿ 19 ਰੁਪਏ ਸੈਂਟਰ ਦੇ 17 ਰੁਪਏ ਸਟੇਟ ਦੇ ਤੇ 4 ਰੁਪਏ ਡੀਲਰ ਦੇ ਇਹ ਛੱਡੋ ਤੁਸੀਂ ਤਾਂ ਇੱਕੋ ਹੀ ਗੱਲ ਸਿੱਖ ਕੇ ਆਏ ਹੋ ਅੱਜ ਤੀਜਾ ਸੈਗਮੈਂਟ ਤੁਸੀਂ ਸੀਰੀਅਸ ਹੋ ਆਮ ਆਦਮੀ ਪਾਰਟੀ ਵਾਲੇ ਚਲ ਅਸੀਂ ਨਹੀਂ ਘਟਾ ਰਹੇ ਤਾਂ ਤੁਸੀਂ ਘਟਾਓ ਨਾ ਆਮ ਆਦਮੀ ਪਾਰਟੀ ਛੱਡੋ ਤੁਸੀਂ ਕਾਂਗਰਸ ਛੱਡੋ ਮੇਰਾ ਸਵਾਲ ਬੜਾ ਸਿੰਪਲ ਹੈ ਪਵਨ ਸ਼ਰਮਾ ਮੇਰਾ ਸਵਾਲ ਬੜਾ ਸਿੱਧਾ ਹੈ ਤੁਹਾਡੇ ਕੋਈ ਦੋਸਤ ਤਾਂ ਨਹੀਂ ਹੈਗੇ ਜਿਹੜਾ ਜਿਹੜੀ ਕਾਂਗਰਸ ਪਾਰਟੀ ਦੀ ਸਰਕਾਰ ਸੀ ਪੈਟਰੋਲ ਦੀਆਂ ਪਾਈਪਾਂ ਕਾਂਗਰਸ ਨੇ ਵਿਛਾਈਆਂ ਉਹਦੇ ਚੋਂ ਤੇਲ ਲੈ ਰਹੇ ਹੋ ਤੁਸੀਂ ਪੈਟਰੋਲ ਔਰ ਡੀਜ਼ਲ ਦੇ ਜਿਹੜੇ ਦਾਮ ਨੇ ਉਹ ਬਾਜ਼ਾਰ ਤੇ ਛੋੜ ਦਿੱਤੇ ਨੇ ਇਹ ਫੈਸਲਾ ਕਿਹਨੇ ਲਿੱਤਾ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੇ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੇ ਜੀਐਸਟੀ ਚਲਾਵਾ ਡਾਕਟਰ ਮਨਮੋਹਨ ਸਿੰਘ ਦੇ ਫੈਸਲੇ ਬਦਲਦਾ ਤੁਸੀਂ ਨਹੀਂ ਬਦਲ ਸਕਦੇ ਜੀਐਸਟੀ ਡਾਕਟਰ ਮਨਮੋਹਨ ਸਿੰਘ ਦੇ ਫੈਸਲੇ ਬਦਲੇ ਨਹੀਂ ਜਾ ਸਕਦੇ ਸੁਣੀਏ ਜੀਐਸਟੀ ਇੱਕ ਮਿੰਟ ਡਾਕਟਰ ਮਨਮੋਹਨ ਸਿੰਘ ਦਾ ਫੈਸਲਾ ਬਦਲਿਆ ਨਹੀਂ ਜਾ ਸਕਦਾ ਅਸੀਂ ਉਹਨਾਂ ਨੂੰ ਬਦਲਾਂਗੇ ਅਸੀਂ ਕਦੋਂ 2022 ਪੈਟਰੋਲ ਔਰ ਜਿਹੜੇ ਡੀਜ਼ਲ ਦੇ ਦਾਮ ਨੇ ਉਹਨਾਂ ਨੂੰ ਜੀਐਸਟੀ ਵਿੱਚ ਲਿਆਵਾਂਗੇ ਜੀਐਸਟੀ ਦੀ ਕਾਉਂਸਲ ਹੈ ਉਹ ਸਾਰਾ ਨੂੰ ਰਲ ਮਿਲ ਕੇ ਅਸੀਂ ਫੈਸਲੇ ਲੈ ਰਹੇ ਹਾਂ ਜੀਐਸਟੀ ਕਾਉਂਸਲ ਦੇ ਵੀ ਜਵਾਬ ਲੈ ਲਓ ਪ੍ਰਧਾਨ ਜੀ ਵੀ ਬਹੁਤ ਇਸ ਗੱਲ ਤੇ ਵਾਰ-ਵਾਰ ਬਿਆਨ ਦੇ ਚੁੱਕੇ ਆ ਮੈਂ ਜੀਐਸਟੀ ਕਾਉਂਸਲ ਤੇ ਵੀ ਇਹਨਾਂ ਦਾ ਜਵਾਬ ਦੇ ਦਿੰਦਾ ਮੈਂ ਆ ਰਿਹਾ ਜਸਟ ਸਿੰਘ ਅਰੇ ਇੱਕ ਮਿੰਟ ਰੁਕੋ ਡਾਕਟਰ ਜਗਵੰਤ ਸਿੰਘ ਇਹ ਜੀਐਸਟੀ ਕਾਉਂਸਲ ਦੇ ਵਿੱਚ ਸਾਰੀਆਂ ਧਿਰਾਂ ਬੈਠਦੀਆਂ ਹੈਗੀਆਂ ਮੇਰਾ ਸਵਾਲ ਇਹ ਸੀ ਮੈਂ ਪਿਛਲੇ ਸੈਗਮੈਂਟ ਵਿੱਚ ਛੱਡ ਕੇ ਗਿਆ ਸੀਗਾ ਕੈਮਰੇ ਸਾਹਮਣੇ ਕੁਝ ਹੋਰ ਜੋ ਕਾਉਂਸਲ ਵਿੱਚ ਬਹਿਣਾ ਕੁਝ ਹੋਰ ਕਿਤੇ ਇਹਦਾ ਤਾਂ ਨਹੀਂ ਤੇ ਸਭ ਇਕੱਠੇ ਮਿਲੇ ਹੋਏ ਆ ਜੀਐਸਟੀ ਦੇ ਵਿੱਚ ਪੈਟਰੋਲ ਤੇ ਡੀਜ਼ਲ ਇਹ ਦੋਨਾਂ ਨੂੰ ਜੀਐਸਟੀ ਕੌਂਸਲ ਨੇ ਫੈਸਲਾ ਕੀਤਾ ਵੀ ਨਹੀਂ ਲਿਆਉਣਾ ਕਿਉਂਕਿ ਜਦੋਂ ਇਹ ਅਰਥ ਸ਼ਾਸਤਰੀਆਂ ਦੇ ਤੌਰ 'ਤੇ ਉਹ ਸਟੇਟ ਦੀ ਇਕਨੋਮੀ ਨੂੰ ਦੇਖਦੇ ਆ ਤਾਂ ਉਹਨਾਂ ਨੂੰ ਇਸ ਗੱਲ 'ਤੇ ਬਿਲਕੁਲ ਸਾਫ਼ ਸਮਝ ਆਉਂਦਾ ਕਿ ਸਰਕਾਰਾਂ ਜਿਹੜੀਆਂ ਸੂਬਾਈ ਸਰਕਾਰਾਂ ਆ ਉਹ ਵੀ ਟੈਕਸ ਪੈਟਰੋਲ ਔਰ ਡੀਜ਼ਲ ਤੋਂ ਲੈ ਰਹੀਆਂ ਔਰ ਜਦੋਂ ਜੀਐਸਟੀ ਨੂੰ ਅਬਜ਼ੋਰਬ ਕਰਕੇ ਉਹਨਾਂ ਨੇ ਅੱਗੇ ਚਲਾਉਣਾ ਹੈ ਤਾਂ ਉਹਨਾਂ ਨੂੰ ਇਸ ਵਿੱਚ ਮੁਸ਼ਕਲ ਆਏਗੀ ਇਸ ਕਰਕੇ ਉਸ ਤੋਂ ਬਾਹਰ ਰੱਖਿਆ ਗਿਆ ਤੁਹਾਨੂੰ ਲੱਗਦਾ ਕਿ ਸੂਬਾ ਸਰਕਾਰਾਂ ਮਜਬੂਰ ਹੈ ਮੈਂ ਖਾਸ ਕਰਕੇ ਪੰਜਾਬ ਦੇ ਵਰਗ ਮੈਂ ਕਹਿ ਸਕਦਾ ਕਿ ਪੰਜਾਬ ਨੂੰ ਜੀਐਸਟੀ ਵਿੱਚ ਜਾਣ ਨਾਲ ਇੰਨਾ ਕੁ ਘਾਟਾ ਪੈ ਗਿਆ ਕਿ ਉਹ ਕਿਸੇ ਵੀ ਟੈਕਸ ਨੂੰ ਘਟਾਉਣ ਦੀ ਪੋਜੀਸ਼ਨ 'ਚ ਹੈ ਹੀ ਨਹੀਂ
इन्ना को घाटा पै गया कि चिंता यह कि पंजाब 21-22 तो बाद चलेगा कितना असली पोजीशन है। हुण जाके अज भी वित्तीय हालात बारे गल करके आए उत्थे खजाना मंत्री कोले अज भी गल करके आए जीएसटी दे विच पंजाब नू सब तो ज्यादा जिहड़ी एक दो स्टेटां नू मार पई है उह च पंजाब है। इस करके पंजाब इस मौके इस पोजीशन च नहीं कि वैट दा इहदे अपना जीएसटी विच जाण दी गल करे। पर मैं एक गल कहांगा, मैं पेट्रोलियम मंत्री दी गल सुन रहा सी कि असीं जीएसटी जाना चाहुंदे हां। मेरा एक सीधा जिहा सवाल है कि मैक्सिमम जीएसटी रेट हैगा 28% ते सेंटर गवर्नमेंट अपने सारे टैक्स जिहड़े आ उहनां दा अद्धा तां बनना इस केस विच ते 14% जिहड़ा आ उह हिसाब नाल अपना टैक्स रिकवर कर लैण, कहणा कि असीं अपने हिस्से दा जीएसटी करता हुण तुसीं करना तां करो ਉਹਦੇ ਨਾਲ ਹੀ ਬੜਾ ਰਿਲੀਫ ਮਿਲ ਜਾਏਗਾ। ਇਹ ਤਾਂ ਸਿਰਫ ਉਹ ਗੱਲ ਕੀਤੀ ਜਾ ਰਹੀ ਹੈ ਵੀ ਨਾ ਨੋਰਮਲ ਤੇਜ਼ ਹੋਵੇ ਤੇ ਨਾ ਰਾਧਾ ਨੱਚੇ, ਕਿਉਂਕਿ ਸਟੇਟਸ ਸ਼ਿਫਟ ਕਰ ਨਹੀਂ ਸਕਦੀਆਂ, ਇਸ ਕਰਕੇ ਸੈਂਟਰ ਗਵਰਨਮੈਂਟ ਦੀ ਪ੍ਰੈਸ਼ਰ ਲੱਗ ਰਹੀ ਹੈ। ਤੁਸੀਂ ਕਾਂਗਰਸ ਨੂੰ ਕਲੀਨ ਚਿੱਟ ਦੇ ਰਹੇ ਹੋ ਪੰਜਾਬ ਦੇ ਮਾਮਲੇ 'ਚ? ਮੈਂ ਪੰਜਾਬ ਦੇ ਵਿੱਚ ਬਿਲਕੁਲ ਇਹ ਕਹਿ ਰਿਹਾ ਕਿ ਪੰਜਾਬ ਲਈ ਮੁਮਕਿਨ ਨਹੀਂ ਕਿ ਅਸੀਂ ਵੀ ਟੈਕਸ ਨੂੰ ਘਟਾ ਪਾਣਾ ਇਸ ਮੌਕੇ। ਹਰਦੀਪ ਸਿੰਘ ਇੰਗਰਾ, ਇੱਕ ਬਿਆਨ ਇਹ ਵੀ ਚੱਲ ਰਿਹਾ ਹੈਗੇ ਆ ਕਿ ਕਾਂਗਰਸ ਸਰਕਾਰ ਸੋਚ ਰਹੀ ਹੈ ਕਿ ਪੰਜਾਬ ਵਿੱਚ ਟੈਕਸ ਘਟਾਇਆ ਜਾਵੇ। ਦੇਖੋ ਹੈ, ਮੈਂ ਤੁਹਾਨੂੰ ਦੱਸਦਾ, ਮੈਨੂੰ ਇਹਦਾ ਕੋਈ ਗਿਆਨ ਨਹੀਂ ਹੈਗਾ, ਪਰ ਮੈਂ ਤੁਹਾਨੂੰ ਦੱਸਦਾ ਜਿਹੜੀ ਜੀਐਸਟੀ ਦੀ ਗੱਲ ਕੀਤੀ ਹੈ, ਜੀਐਸਟੀ ਜਦੋਂ 2022 ਜਦੋਂ ਕੰਪਨਸੇਸ਼ਨ ਜਦੋਂ ਖਤਮ ਹੋ ਜਾਏਗੀ 5 ਸਾਲਾਂ ਬਾਅਦ, ਉਦੋਂ ਪੰਜਾਬ ਦੀ ਬਹੁਤ ਮਾੜੀ ਹਾਲਤ ਹੋਣ ਵਾਲੀ ਹੈ। ਸਾਡੇ ਖਜ਼ਾਨਾ ਮੰਤਰੀ ਨੇ ਜਾ ਕੇ ਕੇਂਦਰ 'ਚ ਦੱਸਿਆ ਵੀ ਹੈ ਇਹ ਕਿ ਸਾਨੂੰ ਤਾਂ ਇਹ ਲਿਖਣਾ ਪਏਗਾ ਕਿ ਅਸੀਂ ਜੀਐਸਟੀ ਦੇ ਰਜੀਮ 'ਚੋਂ ਬਾਹਰ ਨਿਕਲ ਰਹੇ ਹਾਂ। ਸਦਨ ਦੇ ਵਿੱਚ ਉਹਨਾਂ ਨੇ ਗੱਲ ਕਹੀ ਸੀਗੀ ਕਿੰਗਰਾ ਸਾਹਿਬ, ਸਦਨ ਦੇ ਵਿੱਚ ਉਹਨਾਂ ਨੇ ਗੱਲ ਕਹੀ ਸੀ ਕਿ ਸਾਨੂੰ ਬਹੁਤ ਬੈਨੀਫਿਟ ਹੋਵੇਗਾ। ਉਹ ਸ਼ੁਰੂ 'ਚ ਕਹੀ ਸੀ, ਗੱਲ ਠੀਕ ਹੈ, ਉਦੋਂ ਸ਼ੁਰੂ 'ਚ ਬੈਨੀਫਿਟ ਸੀ ਕਿਉਂਕਿ 14% ਹਰ ਸਾਲ ਐਨਹਾਂਸਮੈਂਟ ਮਿਲਦੀ ਹੈ ਬੇਸ ਰੇਟ ਦੇ ਉੱਤੇ ਤੁਹਾਨੂੰ। ਨਹੀਂ, ਐਡੀ ਜਲਦੀ ਤੁਹਾਡਾ ਜਿਹੜਾ ਸੁਪਨਾ ਟੁੱਟ ਗਿਆ। ਕੈਲਕੂਲੇਸ਼ਨ ਜਦੋਂ ਪਤਾ ਲੱਗਦਾ ਨਾ, ਕੈਲਕੂਲੇਸ਼ਨ ਕੀਤੀ ਗਈ ਸੀ ਬਕਾਇਦਾ, ਖਜ਼ਾਨਾ ਮੰਤਰੀ ਸਾਹਿਬ ਨੂੰ ਵਾਰ ਵਾਰ ਇਹ ਗੱਲ ਪੁੱਛੀ ਗਈ ਕਿੰਗਰਾ ਸਾਹਿਬ, ਕੈਲਕੂਲੇਸ਼ਨ ਕੀ ਆ ਉਹ ਬਈ ਜਦੋਂ ਟੈਕਸ ਕਲੈਕਸ਼ਨ ਆਉਂਦੀ ਹੈ ਫਿਰ ਪਤਾ ਲੱਗਦਾ ਨਾ ਐਗਜ਼ੈਕਟਲੀ ਟੈਕਸ ਕਿੱਥੇ ਖੜੇ ਆ ਅਸੀਂ, ਹੁਣ ਪਤਾ ਲੱਗਦਾ ਵੀ ਅਸੀਂ ਕਿੱਥੇ ਖੜੇ ਆ। ਸੋ ਇਸ ਕਰਕੇ ਜਿਹੜਾ ਟੈਕਸ ਕਲੈਕਸ਼ਨ ਵਿੱਚ ਵੀ ਕਾਂਗਰਸ ਸਰਕਾਰ ਫੇਲ ਹੋ ਗਈ। ਤੁਸੀਂ ਗੈਸ ਤੇ ਦੇਖੋ, ਗੰਡਿਆਂ ਨੂੰ ਕਲੈਕਸ਼ਨ ਵਿੱਚ ਵੀ ਕਾਂਗਰਸ ਸਰਕਾਰ ਫੇਲ ਹੋ ਗਈ। ਸੁਸ਼ਮਾ ਸਵਰਾਜ ਦੀ ਸਰਕਾਰ ਨੂੰ ਗੰਡੇ ਲੈ ਕੇ ਬਹਿ ਗਏ ਸੀ ਦਿੱਲੀ 'ਚ, ਤੇ ਹੁਣ ਜਿਹੜੀ ਹੈ ਮੋਦੀ ਦੀ ਸਰਕਾਰ ਨੂੰ ਗੈਸ ਤੇ ਤੇਲ ਲੈ ਕੇ ਬਹਿ ਜੂਗਾ, ਉਹ ਵੀ ਗੱਗਾ ਤੇ ਇਹ ਵੀ ਗੱਗਾ, ਯਾਦ ਰੱਖਿਓ ਮੇਰੀ ਗੱਲ ਇਹ। ਉਹ ਗੰਡੇ ਲੈ ਕੇ ਬਹਿ ਗਏ ਸੀ ਗੰਡੇ ਇਕੱਲੇ, ਤੇ ਇੱਥੇ ਹੁਣ ਗੈਸ ਜਿਹੜੀ, ਅੱਛਾ ਗੈਸ ਦਾ ਦੇਖੋ ਕੀ ਪਾ, ਅਸੀਂ ਮੁਫ਼ਤ ਗੈਸ ਦਿੰਦੇ ਹਾਂ, ਉਹ 850 ਦਾ ਸਿਲੰਡਰ ਹੋ ਗਿਆ, ਕਿਹੜੀ ਮੁਫ਼ਤ ਦੇਈ ਜਾਂਦੇ ਤੁਸੀਂ? ਇਹ ਰੇਡੀਓ ਤੇ ਕਹਿਣ ਨਾਲ, ਰੇਡੀਓ ਦੇ ਉੱਤੇ ਮੈਂ ਤਾਂ ਅੱਜ ਦੱਸਣ ਲੱਗਿਆ, ਪ੍ਰੈਜੀਡੈਂਟ ਰੂਸਵੈਲਟ ਰੇਡੀਓ ਟਾਕ ਕਰਦਾ ਸੀ, ਇਹ ਬਿਲਕੁਲ ਉੱਥੋਂ ਮਾਡਲ ਲਿਆ ਗਿਆ। ਪੁਰਾਣੀਆਂ ਕਿਤਾਬਾਂ ਕਈ ਬੀਜੇਪੀ ਦੇ ਬੰਦੇ ਕੱਢ ਕੇ ਪੜ੍ਹੀ ਜਾਂਦੇ ਆ ਤੇ ਮੋਦੀ ਜੀ ਨੂੰ ਦੱਸੀ ਜਾਂਦੇ ਵੀ ਐਂ ਕਰ ਲਓ, ਇਹ ਨਹੀਂ ਪਤਾ ਵੀ ਪੁਰਾਣੇ ਹਥਿਆਰਾਂ ਨਾਲ ਨਵੀਆਂ ਜੰਗਾਂ ਨਹੀਂ ਲੜੀਆਂ ਜਾਂਦੀਆਂ, ਨਵੀਆਂ ਜੰਗਾਂ ਲੜਨ ਵਾਸਤੇ ਨਵੇਂ ਹਥਿਆਰ ਲੈਣੇ ਪੈਂਦੇ ਆ। ਜਸਟਿਸ ਜੀਐਸਟੀ ਕੌਂਸਲ ਬਾਰੇ ਤੁਸੀਂ ਕੁਝ ਕਹਿਣਾ ਚਾਹੋ? ਜੀਐਸਟੀ ਕੌਂਸਲ ਦਾ ਬਾਰ ਬਾਰ ਜ਼ਿਕਰ ਕਰਕੇ ਨਾ ਮੇਰੇ ਖਿਆਲ ਤੋਂ ਲੋਕਾਂ ਨੂੰ ਕੁਰਾਹੇ ਪਾਉਣ ਦੀ ਕੋਸ਼ਿਸ਼ ਹੁੰਦੀ ਹੈ। ਜੀਐਸਟੀ ਕੌਂਸਲ ਦੇ ਵਿੱਚ ਜੋ ਵੋਟਿੰਗ ਸਿਸਟਮ ਹੈ ਉਹਦੇ 'ਚ ਅਰਾਊਂਡ 25% ਵੋਟ ਜਿਹੜੀ ਹੈ ਆਲਰੇਡੀ ਸੈਂਟਰ ਦੀ ਯੈਸ ਨੂੰ ਹੈ, ਠੀਕ ਹੈ। ਇੱਦਾਂ ਹੀ ਹਰ ਇੱਕ ਸਟੇਟ ਦੇ ਅਲੱਗ ਅਲੱਗ ਪਰਸੈਂਟੇਜ ਬਣਾ ਕੇ ਵੋਟ ਸਿਸਟਮ ਬਣਿਆ ਹੁੰਦਾ। ਸਭ ਤੋਂ ਜ਼ਿਆਦਾ ਸੂਬਿਆਂ ਦੇ ਵਿੱਚ ਸਰਕਾਰਾਂ ਭਾਰਤੀ ਜਨਤਾ ਪਾਰਟੀ ਦੀਆਂ, ਹਾਂ, ਐਂਡ ਸੈਂਟਰ ਦੀ ਸਭ ਤੋਂ ਜ਼ਿਆਦਾ 25% ਵੋਟ ਤਾਂ ਉਹਦੀ ਹੈ, ਠੀਕ ਹੈ, ਇਕੱਲੇ ਦੀ। ਤੇ ਇਸ ਕਰਕੇ ਜੋ ਵੀ ਹੁਣ ਜਿਵੇਂ ਅਸੀਂ ਜੀਐਸਟੀ ਕੌਂਸਲ ਦੇ ਵਿੱਚ ਅਸੀਂ ਸੁਜੈਸ਼ਨ ਦਿੱਤੀ ਸੀਗੀ ਕਿ ਜੀਐਸਟੀ ਦਾ ਰੇਟ 28% ਨਾ ਰੱਖੋ, ਇੱਕ ਸਲੈਸ਼ ਕਰਕੇ 10% ਰੱਖ ਦਿਓ ਹਰ ਇੱਕ ਦਾ, ਕਿਉਂਕਿ ਇਹ ਐਕਸਪੈਰੀਮੈਂਟ ਦਿੱਲੀ ਦੇ ਵਿੱਚ ਕਰਕੇ ਕਾਮਯਾਬ ਹੋ ਗਏ ਸੀਗੇ 2 ਸਾਲ ਪਹਿਲਾਂ। ਵੈਟ 5% ਕਰਤਾ ਸੀਗਾ ਤੇ ਵੈਟ ਤੇ ਟੈਕਸ ਦੀ ਕਲੈਕਸ਼ਨ ਜ਼ਿਆਦਾ ਹੋ ਗਈ ਸੀਗੀ। ਸੋ ਪਰ ਉਹ ਗੱਲ ਮੰਨੀ ਨਹੀਂ ਗਈ, ਠੀਕ ਹੈ। ਹੁਣ ਪਰ ਮੈਂ ਇੱਕ ਹੋਰ ਗੱਲ ਇੱਥੇ ਕਹਿ ਦਾਂ, ਦੇਖੋ ਸਟੇਟਸ ਕੋਲ ਟੈਕਸ ਕਲੈਕਸ਼ਨ ਦੇ ਐਵੀਨਿਊਜ਼ ਬਹੁਤ ਘੱਟ ਹੁੰਦੇ ਆ, ਠੀਕ ਹੈ। ਹੁਣ ਇਸ ਵੇਲੇ ਪਿਛਲੇ ਸਾਲ ਦਿੱਲੀ 1 ਆਫ ਦਾ ਟੋਪ ਮੋਸਟ ਰਿਹਾ ਇਨਕਮ ਟੈਕਸ ਦਾ ਆਪਣਾ ਹਿੱਸਾ ਸੈਂਟਰ ਨੂੰ ਦੇਣ 'ਚ, ਅਤੇ ਤੁਹਾਨੂੰ ਪਤਾ ਸੈਂਟਰ ਨੇ ਕਿੰਨਾ ਰਿਲੀਜ਼ ਕੀਤਾ ਉਹਨੂੰ ਉਹਦਾ ਹਿੱਸਾ 2004 ਦੇ ਬਰਾਬਰ, ਜੋ 2004 'ਚ ਕੀਤਾ ਸੀਗਾ ਉਹਨਾਂ 2017 ਦੇ ਵਿੱਚ ਦਿੱਤਾ ਦਿੱਲੀ ਨੂੰ ਹਿੱਸਾ। ਇਹ ਹਾਲਾਤ ਭਾਜਪਾ ਦੀ ਸਰਕਾਰ ਕਰ ਰਹੀ ਹੈ ਕਿ ਜਿੱਥੇ ਉਹਦੀ ਸਰਕਾਰ ਨਾ ਹੋਵੇ ਉੱਥੇ ਇਹ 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 ਮਤਲਬ ਬੰਦੇ ਨੂੰ ਖਤਮ ਕਰ ਰਹੇ। ਇੱਕ ਹੋਰ ਗੱਲ ਮੈਂ ਇੱਥੇ ਦੱਸ ਦਿੰਦਾ ਕਿ ਇਸ ਵੇਲੇ ਸਾਨੂੰ 100% ਗਵਰਨਮੈਂਟ ਨਾ ਹੋਵੇ, ਫਾਈਨੈਂਸ ਕਮਿਸ਼ਨ ਤੈਅ ਕਰਦਾ, ਹਾਂ ਫਾਈਨੈਂਸ, ਉਹੀ ਮੈਂ ਕਹਿ ਰਿਹਾ, ਸਾਡੀ ਰਿਕਮੈਂਡੇਸ਼ਨਸ ਗਈਆਂ ਹੋਈਆਂ ਸੀਗੀਆਂ ਵੀ ਸਾਡਾ ਬਹੁਤ ਪੁਰਾਣਾ ਹੋ ਗਿਆ, ਸਾਨੂੰ ਹੋਰ ਪੈਸੇ ਦੀ ਲੋੜ ਹੈ। 2004 ਤੋਂ ਬਾਅਦ 9 ਦੇ ਵਿੱਚ ਜ਼ਿਆਦਾ ਦਿੱਤਾ ਹੋਇਆ ਪੈਸਾ, ਠੀਕ ਹੈ, ਪਰ ਹੁਣ ਵਾਪਸ 2004 ਦੇ ਬਰਾਬਰ। ਇੱਕ ਹੋਰ ਗੱਲ ਦੱਸ ਦੇਣਾ, ਇਸ ਵੇਲੇ ਸਾਨੂੰ 100% ਪੈਟਰੋਲ ਵੀ ਨਹੀਂ ਮਿਲ ਰਿਹਾ। 2017 ਦੇ ਵਿੱਚ ਮੋਦੀ ਸਰਕਾਰ ਨੇ ਇੱਕ ਨਵੀਂ ਨੀਤੀ ਪਾਸ ਕੀਤੀ ਹੈ, 10% ਐਥਨੋਲ ਮਿਕਸ ਹੁੰਦਾ, ਠੀਕ ਹੈ, ਜੇ ਤੁਸੀਂ 30 ਲੀਟਰ ਤੇਲ ਪਵਾ ਰਹੇ ਹੋ ਤੇ 30 ਲੀਟਰ ਪੈਟਰੋਲ ਦੇ ਵਿੱਚ 3 ਲੀਟਰ ਜਿਹੜਾ ਐਥਨੋਲ ਹੈ, ਪਰ ਰੇਟ ਜੋ ਹੈ ਰੇਟ ਪੈਟਰੋਲ ਦੇ ਬਰਾਬਰ ਹੈ। ਯਾਨੀ ਕਿ ਆਪਾਂ ਜਿਹਨੂੰ ਸਿੱਧੀ ਸ਼ਬਦਾਂ ਵਿੱਚ ਆਮ ਲੋਕਾਂ ਨੂੰ ਸਮਝਾਉਣਾ, ਮਿਲਾਵਟੀ ਹੈ, ਮਿਲਾਵਟੀ ਹੈ, ਸਿਆਸਤ ਵੀ ਮਿਲਾਵਟੀ ਹੈ।
ਸਵਾਲ ਇੱਥੇ ਆ ਕਰੂੰ ਨਹੀਂ ਹੁਣ ਸਿਆਸਤ ਨੂੰ ਮੈਂ ਕਹਿ ਸਕਦਾ ਕਿ ਮੈਂ ਵੀ ਸਿਆਸਤ ਦਾ ਪਾਰਟ ਹਾਂ ਇਤਫਾਕ ਰੱਖਦੇ ਹੋ ਜਿਹੜੀ ਜਸਤੇਜ ਨੇ ਗੱਲ ਕਹੀ ਹੈ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਇਸ ਲਈ ਦਿੱਲੀ ਨੂੰ ਕੱਟ ਦੇ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੁੰਦੀ ਕਿ ਫਾਈਨਾਂਸ ਕਮਿਸ਼ਨ ਜਿਹੜਾ ਉਹ ਤੈਅ ਕਰਦਾ ਹੈਗਾ ਪਰ ਫਾਈਨਾਂਸ ਕਮਿਸ਼ਨ ਨੇ ਇੱਕ ਬੜੀ ਜਿਹੜਾ 15ਵਾਂ ਫਾਈਨਾਂਸ ਕਮਿਸ਼ਨ ਬਣਿਆ ਹੋਣ ਵਾਲਾ ਉਹਨੇ ਬੜੀ ਅਜੀਬ ਗੱਲ ਕੀਤੀ ਹੈ ਪਹਿਲਾਂ ਸੀਗਾ ਕਿ ਪੁਰਾਣੀ ਜਿਹੜੀ ਸਾਡੀ ਆਬਾਦੀ ਆ ਉਹਦੇ ਮੁਤਾਬਕ ਕਰੇਗਾ ਹੁਣ ਇਹਨਾਂ ਨੇ ਕਹਿਤਾ ਕਿ ਜਿਹੜਾ ਲੇਟੈਸਟ ਸੈਂਸਸ ਉਹਦੇ ਮੁਤਾਬਕ ਕਰੇਗਾ ਜਿੰਨਾ ਸਟੇਟਾਂ ਨੇ ਆਬਾਦੀ ਘਟਾਉਣ ਤੇ ਜ਼ੋਰ ਲਾਇਆ ਉਹ ਸਟੇਟਾਂ ਸਾਰੀਆਂ ਨੂੰ ਘਾਟਾ ਪੈ ਰਿਹਾ ਹੈਗਾ ਇਹਦੇ ਵਾਸਤੇ ਬੜੀਆਂ ਚਿੱਠੀਆਂ ਬ੍ਰੇਕ ਲੈਣਾ ਸਰ ਮਾਦਾ ਰੱਖਿਆ ਕਰੋ ਸੱਚਾਈ ਵੀ ਬੋਲਣ ਦਾ ਬ੍ਰੇਕ ਜਾਣ ਤੋਂ ਪਹਿਲਾਂ ਮੈਨੂੰ ਸਵਾਲ ਆਉਂਦਾ ਹਰਦੀਪ ਸਿੰਘ ਗਿੰਗਰਾ ਇਹ ਜਿਹੜੀ ਹਿੰਸਾ ਹੋਈ ਹੈ ਭਾਰਤ ਬੰਦ ਦੇ ਨਾਂ ਤੇ ਉਹਦੇ ਤੇ ਕਾਂਗਰਸ ਚੁੱਪ ਕਿਉਂ ਆ ਕੋਈ ਹਿੰਸਾ ਨਹੀਂ ਹੋਏਗੀ ਜੇ ਵਿੱਚ ਹਿੰਸਾ ਜਿਹੜੇ ਕਰਨ ਵਾਲੇ ਗੰਦੇ ਆਂਸਰ ਹੁੰਦੇ ਆ ਉਹ ਕਿਸੇ ਵੀ ਚੀਜ਼ ਨੂੰ ਜਿਹੜਾ ਉਹ ਫੇਲ ਕਰਨ ਵਾਸਤੇ ਹਿੰਸਕ ਹੋ ਜਾਂਦੇ ਆ ਤਾਂ ਕਿ ਲੋਕਾਂ ਨੂੰ ਉਹ ਤਮਾਸ਼ਾਬੀਨ ਹੁੰਦੇ ਆ ਵਰਨਾ ਕੋਈ ਪਾਰਟੀ ਜਿਹੜੀ ਹੈ ਕਾਂਗਰਸ ਪਾਰਟੀ ਨੇ ਕਿਤੇ ਕੋਈ ਹਿੰਸਾ ਕਰਾਈ ਨਹੀਂ ਕਿਉਂਕਿ ਪਹਿਲਾ ਲਫ਼ਜ਼ ਇਹ ਕਿ ਸਾਡਾ ਜਿਹੜਾ ਬੰਦ ਹੈ ਉਹ ਬਿਲਕੁਲ ਜਿਹੜਾ ਹੈ ਉਹ ਅਹਿੰਸਕ ਹੋਏਗਾ ਉਹਦੇ 'ਚ ਬਿਲਕੁਲ ਕਿਸੇ ਇਹ ਬਿਲਕੁਲ ਗੱਲ ਝੂਠੀ ਕਹਿੰਦੇ ਆ ਦੇਖੇ ਇਹਨਾਂ ਨੂੰ ਇਹਨੇ ਜਿਹੜੀ ਗੱਲ ਹੈ ਵਿਰੋਧ ਜਿਤਾਉਣਾ ਸੀ ਸੰਸਦ 'ਚ ਜਿਤਾਉਂਦੇ ਵਿਧਾਨ ਸਭਾ ਜਿਤਾਉਂਦੇ ਤੁਸੀਂ ਸੋਸ਼ਲ ਮੀਡੀਆ ਜਿਤਾਉਂਦੇ ਤੁਸੀਂ ਦੁਕਾਨਾਂ ਨੂੰ ਬੰਦ ਕਰਾਓ ਖੋ ਨਹੀਂ ਸਕਦੇ ਕਿ ਇਹ ਵੀ ਖੋਣਾ ਹੋਣਾ ਤੁਸੀਂ ਦੁਕਾਨਾਂ ਨੂੰ ਬੰਦ ਕਰਾਓ ਜਾਣਬੁੱਧ ਜ਼ਬਰਦਸਤੀ ਦੁਕਾਨਾਂ ਨੂੰ ਬੰਦ ਕਰਾਓ ਹਿੰਸਾ ਕਰਾਓ ਲੋਕਾਂ ਨੂੰ ਪਰੇਸ਼ਾਨ ਕਰੋ ਕੀ ਤਰੀਕਾ ਹੈ ਕਾਂਗਰਸ ਦਾ ਪਹਿਲਾ ਬੰਦ ਹੈ ਬੀਜੇਪੀ ਰੋਜ਼ ਬੰਦ ਕਰਦੀ ਤੁਸੀਂ ਚਾਹੁੰਦੇ ਕਿ ਇਹਨਾਂ ਨੇ ਲੋਕਤਾਂਤਰਿਕ ਤਰੀਕੇ ਨਾਲ ਲੜਾਈ ਲੜੋ ਇੱਕ ਤਰੀਕਾ ਹੈ ਲੋਕਾਂ ਨੂੰ ਜ਼ਬਰਦਸਤੀ ਜੁੜਾਉਣਾ ਬੰਦ ਕਰਾਓ ਹਿੰਸਾ ਕਰਦੇ ਹੋ ਬ੍ਰੇਕ ਤੋਂ ਵਾਪਸ ਆਵਾਂਗੇ ਤੇਲ ਤੇ ਰੁਪਏ ਦਾ ਕਨੈਕਸ਼ਨ ਹੈ ਕਿ ਉਹ ਸਵਾਲ ਹਜੇ ਬਾਕੀ ਹੈਗਾ ਬ੍ਰੇਕ ਤੋਂ ਵਾਪਸ ਆ ਕੇ ਪੁੱਛਣਾ ਹੈ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਤੇਲ ਐਕਸੀਲੇਟਰ 'ਤੇ ਕਿਉਂ ਅਤੇ ਰੁਪਇਆ ਵੈਂਟੀਲੇਟਰ 'ਤੇ ਕਿਉਂ ਸਵਾਲ ਅਸੀਂ ਵੱਡਾ ਇੱਕੋ ਪੁੱਛ ਰਹੇ ਸਵਾਲ ਅਸੀਂ ਇਹ ਪੁੱਛ ਰਹੇ ਬਿਗ ਕੁਐਸਚਨ ਪੈਟਰੋਲ ਡੀਜ਼ਲ ਦੀਆਂ ਵਧਦੀਆਂ ਕੀਮਤਾਂ 'ਤੇ ਡਿੱਗਦੇ ਰੁਪਏ ਲਈ ਜ਼ਿੰਮੇਵਾਰ ਕੌਣ ਹੈ ਹਰਦੀਪ ਸਿੰਘ ਗਿੰਗਰਾ ਇਸ ਸਵਾਲ ਦਾ ਜਵਾਬ ਦੇ ਸਕਦੇ ਹੋ ਤੁਸੀਂ ਹਾਂਜੀ ਹਾਂਜੀ ਬਿਲਕੁਲ ਦੇਖੋ ਦੇਸ਼ ਦੇ ਵਿੱਚ ਕੋਈ ਵੀ ਕੰਮ ਹੁੰਦਾ ਹੈ ਚੰਗਾ ਜਾਂ ਮਾੜਾ ਮੈਂ ਨਹੀਂ ਕਹਿੰਦਾ ਮਾੜਾ ਕੰਮ ਚੰਗਾ ਜਾਂ ਮਾੜਾ ਉਹਦੇ ਵਾਸਤੇ ਉਸ ਸਮੇਂ ਦੀ ਸਰਕਾਰ ਜਿਹੜੀ ਹੈ ਉਹ ਜ਼ਿੰਮੇਵਾਰ ਹੁੰਦੀ ਹੈ ਮੈਂ ਥੋੜ੍ਹਾ ਐਡ ਆਨ ਕਰਦਾ ਤੁਸੀਂ ਤਾਂ ਬੜੇ ਵਿਦੇਸ਼ 'ਚ ਗਏ ਹੋ ਬੜੇ ਦੌਰੇ ਕੀਤੇ ਤੁਹਾਨੂੰ ਤਾਂ ਪਤਾ ਰੁਪਏ ਅਤੇ ਡਾਲਰ ਦਾ ਕਿੰਨਾ ਫਰਕ ਹੁੰਦਾ ਉਹਦੇ ਵਿੱਚ ਤਾਂ ਕਾਂਗਰਸ ਦਾ ਬਹੁਤ ਵੱਡਾ ਰੋਲ ਹੈ ਰੁਪਈਆ ਜੇ ਅੱਜ ਇੱਥੇ ਪਹੁੰਚੇ ਮੈਂ ਤੁਹਾਨੂੰ ਇਹ ਤਾਂ ਤੁਹਾਨੂੰ ਅਸੈਪਟ ਕਰਨਾ ਪਊਗਾ ਤੁਹਾਨੂੰ ਮੈਂ ਯਾਦ ਕਰੋ ਜਦੋਂ ਡਾਕਟਰ ਮਨਮੋਹਨ ਸਿੰਘ ਜਦੋਂ ਫਾਈਨਾਂਸ ਮਿਨਿਸਟਰ ਬਣੇ ਆ ਸਾਡਾ ਸੋਨਾ ਵੀ ਗਿਰਵੀ ਹੋ ਗਿਆ ਸੀ ਸਾਡੀ ਬੈਲੈਂਸ ਆਫ ਪੇਮੈਂਟ ਦੀ ਉਹ ਡਾਕਟਰ ਮਨਮੋਹਨ ਸਿੰਘ ਦੀ ਗੱਲ ਨੂੰ ਅਸੀਂ ਮੰਨਦੇ ਹਾਂ ਉਹ ਮੰਨਦੇ ਹਾਂ ਗੱਲ ਰੁਪਏ ਦੀ ਇਹ ਹਾਲਤ ਕਿਉਂ ਹੋਈ ਹੈ ਉਸ ਲਈ ਸਭ ਤੋਂ ਜ਼ਿਆਦਾ ਜ਼ਿੰਮੇਵਾਰੀ ਤੁਹਾਡੀ ਹੈ ਕਿਸ ਤਰ੍ਹਾਂ ਸਾਡੀ ਜ਼ਿੰਮੇਵਾਰੀ ਬਿਲਕੁਲ ਨਹੀਂ ਜ਼ਿੰਮੇਵਾਰੀ ਕਾਂਗਰਸ ਦੀ ਜਿਹੜਾ ਬੰਦਿਆਂ ਨੇ ਇਹ ਰੁਪਈਆ ਜੇ ਡਿੱਗਣਾ ਉਦੋਂ ਡਿੱਗਦਾ ਉਦੋਂ ਕਿਉਂ ਨਾ ਡਿੱਗਿਆ ਇਹ ਹੁਣ ਕਿਉਂ ਡਿੱਗਿਆ ਆਲਮੋਸਟ ਆ ਕੇ ਕਿਉਂਕਿ ਸਾਡਾ ਕੋਈ ਸਾਡੀ ਕੋਈ ਟ੍ਰੇਡ ਨੀਤੀ ਨਹੀਂ ਹੈ ਅਸੀਂ ਪੰਗਾ ਲਈ ਬੈਠੇ ਹਾਂ ਅਮਰੀਕਾ ਨਾਲ ਉਹਨੇ ਅੰਬਾਰਗੋ ਲਾਇਆ ਇਰਾਨ ਦੇ ਉੱਤੇ ਇਹ ਬੜੇ ਇੰਟਰਨੈਸ਼ਨਲ ਅਫੇਅਰ ਜਿਹੜੇ ਮੈਟਰ ਕਰਦੇ ਇਹਨਾਂ ਗੱਲਾਂ ਦੇ ਵਿੱਚ ਕਿਉਂਕਿ ਸਾਡੀ ਜਿਹੜੀ ਇੰਟਰਨੈਸ਼ਨਲ ਪਾਲਿਸੀ ਹੈ ਨਾ ਉਹ ਤਾਂ ਇਹ ਹੈ ਅਸੀਂ ਆਲ ਆਫ ਏ ਸਡਨ ਜਹਾਜ਼ ਚੱਕਿਆ ਤੇ ਬਰਥਡੇ ਹੈਪੀ ਬਰਥਡੇ ਕਹਿਣ ਚਲੇ ਗਿਆ ਕਿਸੇ ਪ੍ਰਧਾਨ ਮੰਤਰੀ ਨੂੰ ਇਹ ਕੋਈ ਗੱਲ ਬਣਦੀ ਹੈ ਤੁਸੀਂ ਇਹਦੀ ਫੋਰਨ ਪਾਲਿਸੀ ਬਣਾਓ ਕਿੱਥੇ ਖੜਨਾ ਹੈ ਕੀ ਕਰਨਾ ਹੈ ਅਸੀਂ ਦੇਸ਼ ਦਾ ਇੱਕ ਫੋਰਨ ਪਾਲਿਸੀ ਜਿਹੜੀ ਆ ਉਹ ਚੱਲਦੀ ਹੁੰਦੀ ਹੈ ਉਹ ਤੁਸੀਂ ਸਭ ਕਾਸੇ ਤੋਂ ਉਖੜ ਗਏ ਠੀਕ ਹੈ ਜਸਤੇ ਸਿੰਘ ਜੋ ਤੁਸੀਂ ਉਖੜ ਗਏ ਤੁਸੀਂ ਕਹਿੰਦੇ ਮੈਂ ਨੀਤੀਆਂ ਸਾਰੀਆਂ ਮੈਂ ਜਾਣਦਾ ਜਸਤੇ ਸਿੰਘ ਇੱਕ ਤਰਕੇ ਦਿੱਤਾ ਜਾ ਰਿਹਾ ਕਿ ਤੇਲ ਦੇ ਵਿੱਚ ਟੈਕਸ ਘਟਾ ਤੇ ਵਿਕਾਸ ਰੁਕ ਜਾਵੇਗਾ ਬੜਾ ਵਿਕਾਸ ਹੋ ਰਿਹਾ ਅੱਗੇ ਕਿਹੜਾ ਵਿਕਾਸ ਬਹੁਤ ਜ਼ਿਆਦਾ ਹੋ ਰਿਹਾ ਹੈ ਵਿਕਾਸ ਦੀ ਦਰ ਜਿਹੜੀ ਹੈ 6% 8% ਹੈ 10% ਤੋਂ ਥੱਲੇ ਆਈ ਹੈ ਕਿਹੜਾ ਵਿਕਾਸ ਹੋ ਰਿਹਾ ਜਸਤੇ ਸਿੰਘ ਉਹ ਵੀ ਜੀਡੀਪੀ ਦੇ ਫਿਗਰਸ ਇਹਨਾਂ ਨੇ ਕੈਲਕੂਲੇਟ ਕਰਨੇ ਅਲੱਗ ਕਰਤੇ ਠੀਕ ਹੈ ਇਹਨਾਂ ਦੇ ਮੰਤਰੀ ਆਪ ਦੱਸ ਰਹੇ ਉਸ ਤੋਂ ਬਾਵਜੂਦ ਇਹ ਪ੍ਰੋਪਰ ਕੋਈ ਵੀ ਆਊਟਪੁੱਟ ਨਹੀਂ ਦੇ ਪਾ ਰਹੇ ਠੀਕ ਹੈ ਟੈਕਸ ਮੈਂ ਉਹੀ ਕਹਿੰਦਾ ਤੁਸੀਂ ਇਹ ਦੇਖੋ ਕਿ ਜੇ ਟੈਕਸ 10 ਲੱਖ ਕਰੋੜ ਦਾ ਇਹਨਾਂ ਨੇ ਐਕਸਟਰਾ ਜਨਰੇਟ ਕੀਤਾ ਹੈ ਇੱਕ ਨਾ ਮੈਂ ਤੁਹਾਨੂੰ ਦੱਸਦਾ ਇੱਕ ਪਿੱਛੇ ਇੱਕ ਹੋਰ ਸਟੱਡੀ ਆਈ ਹੈ 4 ਦਿਨ ਪਹਿਲਾਂ ਉਹਦਾ ਨਾਮ ਹੈ ਗਿੰਨੀ ਕੋਫੀਸ਼ੀਐਂਟ ਇੱਕ ਕੋਫੀਸ਼ੀਐਂਟ ਹੈ ਗਿੰਨੀ ਉਹ ਮਾਪਦੰਡ ਹੈ ਅਮੀਰੀ ਤੇ ਗਰੀਬੀ ਦੇ ਵਿੱਚ ਫਰਕ ਦਾ ਉਹਦੇ 'ਚ ਉਹਨੇ ਇੰਡੀਆ ਨੂੰ ਮਤਲਬ ਟੌਪ 'ਤੇ ਲਿਆਤਾ ਇੰਡੀਆ ਅਤੇ ਚਾਈਨਾ ਨੂੰ ਠੀਕ ਹੈ ਕਿ ਇੱਥੇ ਗਰੀਬ ਹੋਰ ਗਰੀਬ ਹੋ ਰਿਹਾ ਅਮੀਰ ਹੋਰ ਅਮੀਰ ਹੋ ਰਿਹਾ ਸੋ ਦੇਖੋ ਇੱਕ ਮੈਂ ਤੁਹਾਨੂੰ ਗੱਲ ਦੱਸਦਾ ਹੁਣ ਗਿਆ ਫੈਮਿਨ ਵੀ ਆਇਆ ਸੀਗਾ ਉਸ ਫੈਮਿਨ ਨੇ ਬਹੁਤ ਬੁਰੇ ਤਰੀਕੇ ਨਾਲ ਇੰਡੀਆ ਨੂੰ ਹਿੱਟ ਕੀਤਾ ਸੀਗਾ ਉਸ ਵੇਲੇ ਜਿਹੜੀ ਇੰਦਰਾ ਗਾਂਧੀ ਦੀ ਪਾਲਿਸੀ ਸੀਗੀ ਉਹ ਵੀ ਫੇਲ ਹੋ ਗਈ ਸੀਗੀ ਐਂਡ ਉਸ ਵੇਲੇ ਜਹਾਜ਼ ਆਏ ਸੀਗੇ US ਤੋਂ ਇੱਥੇ ਰੋਟੀਆਂ ਸਿੱਟਣ ਅਨਾਜ ਸਿੱਟਣ ਠੀਕ ਹੈ ਉਹਦੇ ਬਦਲੇ ਮਤਲਬ ਬਹੁਤ ਕੁਛ ਦੇਸ਼ ਨੂੰ ਗਵਾਉਣਾ ਪਿਆ ਸੀਗਾ ਉਦੋਂ ਸਭ ਤੋਂ ਜ਼ਿਆਦਾ ਫਰਕ ਆ ਗਿਆ ਸੀ ਡਾਲਰ ਦੇ ਵਿੱਚ ਪਰ ਮੈਂ ਇਹ ਗੱਲ ਨਹੀਂ ਕਰ ਰਿਹਾ ਮੈਂ ਗੱਲ ਇਹ ਕਰ ਰਿਹਾ ਕਿ ਜੇ ਬੀਜੇਪੀ ਨੂੰ ਵੋਟ ਦਿੱਤੀ
ਉਹ ਇਹ ਸਭ ਸਿਸਟਮ ਚੇਂਜ ਕਰਨ ਵਾਸਤੇ ਤਾਂ ਦਿੱਤੀ ਸੀਗੀ, ਇਹ ਤਾਂ ਹੋਰ ਫੇਲ ਹੋ ਗਏ। ਸ਼ਰਮਾ ਜੀ ਤੁਸੀਂ ਤਾਂ ਫੇਲ ਕੰਟਰੀ ਨੂੰ ਹੋਰ ਫੇਲ ਕਰ ਦਿੱਤਾ, ਫੇਲ ਸਿਸਟਮ ਨੂੰ ਹੋਰ ਫੇਲ ਕਰ ਦਿੱਤਾ, ਤੁਹਾਡੇ ਤੇ ਇਲਜ਼ਾਮ ਹੈ। ਤੁਸੀਂ ਇਹ ਵਾਰ ਵਾਰ ਗੱਲ ਕਹਿੰਦੇ ਆ 70 ਸਾਲਾਂ ਦੇ ਵਿੱਚ ਕਾਂਗਰਸ ਨੇ ਆਹ ਕਰਤਾ, ਤੁਸੀਂ ਕੀ ਕਰ ਲਿਆ? ਤਾਂ ਇਹਨਾਂ ਦੇ ਹੈ, ਤੁਸੀਂ ਕੀ ਕਰ ਲਿਆ? ਅਸੀਂ ਦੇਸ਼ ਨੂੰ ਨਈ ਉਚਾਈਆਂ ਦਿੱਤੀਆਂ, ਚਾਹੇ ਜਿਹੜੇ ਸਾਡੇ ਸੈਨਿਕ ਨੇ ਉਹਨਾਂ ਨੂੰ ਅਸੀਂ ਬੁਲਟ ਪ੍ਰੂਫ ਗਾਡੀਆਂ, ਬੁਲਟ ਪ੍ਰੂਫ ਜੈਕਟਾਂ, ਉਹਨਾਂ ਨੂੰ ਪੁੱਛੋ ਉਹਨਾਂ ਦੇ ਕੋਲ ਕੱਪੜੇ, ਉਹਨਾਂ ਦੀ ਉਹਨਾਂ ਦੀ ਯੂਨੀਫਾਰਮ ਵਾਰ-ਵਾਰ ਜ਼ਿਕਰ ਕਰਦੇ ਹੋ, ਪੈਸੇ ਨਹੀਂ ਦੇ ਰਹੇ ਕਿ ਦਿੱਲੀ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਬੁਰਾ ਹਾਲ ਹੋ ਗਿਆ ਹੈ ਸਵੇਰੇ ਦਿਓ। ਮੈਂ ਤੁਹਾਡੀ ਗੱਲ ਕਰਨਾ, ਹੁਣ ਥੋੜੇ ਦਿਨ ਪਹਿਲਾਂ, ਥੋੜੇ ਮਹੀਨੇ ਪਹਿਲਾਂ ਸਾਡੇ ਪ੍ਰਧਾਨ ਸਾਡੇ ਮੁੱਖ ਮੰਤਰੀ ਕੈਪਟਨ ਸਾਹਿਬ ਸਾਡੇ ਹਾਈ ਕੋਰਟ ਚ ਆਏ ਸੀ, ਹਾਈ ਕੋਰਟ ਸਪੀਚ ਦਿੱਤੀ ਉਹ ਕਹਿੰਦੇ ਕਿ ਸਾਡੇ ਜਿਹੜੇ ਪ੍ਰਧਾਨ ਮੰਤਰੀ ਨੇ ਮੋਦੀ ਸਾਹਿਬ, ਜਿਹੜੀ ਮੈਂ ਉਹਨਾਂ ਕੋਲ ਡਿਮਾਂਡ ਲੈ ਕੇ ਜਾਂਦਾ, ਸਾਡੀ ਸਾਰੀ ਕੀ ਸਾਰੀ ਉਹ ਪੂਰੀ ਕਰਦੇ ਨੇ। ਤੁਸੀਂ ਕਿਵੇਂ ਸਾਡੇ ਕੈਪਟਨ ਅਮਰਿੰਦਰ, ਸਾਡੇ ਕੋਲ ਰਿਕਾਰਡਿੰਗ ਉਹਨਾਂ ਦੀ, ਸਾਡੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਨੂੰ ਕਿਹਾ ਹਾਈ ਕੋਰਟ 'ਚ ਕਿ ਸਾਡੇ ਪ੍ਰਧਾਨ ਮੰਤਰੀ ਜੀ ਬੜੇ ਚੰਗੇ ਨੇ, ਸਾਡੇ ਵਿੱਤ ਮੰਤਰੀ, ਖਜ਼ਾਨਾ ਮੰਤਰੀ ਜੀ, ਜਿਹੜੀ ਵੀ ਮੈਂ ਮੰਗ ਲੈ ਕੇ ਜਾਂਦਾ ਉਹਨਾਂ ਕੋਲ, ਉਹ ਸਾਰੀ ਕੀ ਸਾਰੀ ਮੰਨਦੇ ਹੈ। ਬੇਸ਼ੱਕ ਮੈਂ ਕਾਂਗਰਸੀ ਹਾਂ ਪਰ ਉਹ ਬੜੇ ਚੰਗੇ ਨੇ। ਤੁਸੀਂ ਕਹਿ ਰਹੇ ਹੋ ਕਿ ਜੀ ਸਾਡੀ ਸਰਕਾਰ 'ਚ ਇਹ ਕਰਤਾ, ਤੁਸੀਂ ਆਮ ਆਦਮੀ ਪਾਰਟੀ 'ਚ ਬਤਾਓ ਨਾ ਕਿ ਤੁਸੀਂ ਦਿੱਲੀ 'ਚ ਬੈਠੇ ਹੋ ਕਿ ਕੀ ਕੀਤਾ ਤੁਹਾਨੂੰ, ਰੁਪਇਆ ਇਹਨਾਂ ਡਿੱਗਦਾ ਕਿਉਂ ਪਿਆ, ਇਹਦੇ ਲਈ ਜ਼ਿੰਮੇਵਾਰ ਕੌਣ ਹੈ, ਚੜ੍ਹਦਾ ਕਿਉਂ ਪਿਆ, ਇਹਦੇ ਲਈ ਜ਼ਿੰਮੇਵਾਰ? ਜਦੋਂ ਥੋੜਾ ਜਿਹਾ ਮੈਂ ਪਿਛੋਕੜ ਜਾਵਾਂਗਾ ਕਿ 1973 ਦੇ ਵਿੱਚ ਜੋ ਫੋਰਕਸ ਰੈਗੂਲੇਸ਼ਨ ਐਕਟ ਸੀ, ਉਸ ਮੌਕੇ ਸਰਕਾਰ ਤੈਅ ਕਰਦੀ ਸੀ ਕਿ ਰੁਪਏ ਤੇ ਡਾਲਰ ਦਾ ਕੀ ਰੇਟ ਹੋਏਗਾ, ਪਰ ਜਦੋਂ 90s ਦੇ ਵਿੱਚ ਫੈਮਾ ਆ ਗਿਆ, ਉਸ ਤੋਂ ਬਾਅਦ ਇਹਨਾਂ ਨੂੰ ਮਾਰਕੀਟ ਲਿੰਕ ਕਰ ਦਿੱਤਾ। ਇਸ ਮੌਕੇ ਜੋ ਰੁਪਇਆ ਥੱਲੇ ਗਿਆ, ਉਹਦੇ ਜੋ ਇੰਡੀਅਨ ਇਕਨੋਮਿਸਟ ਜ਼ਿਆਦਾਤਰ ਇਹ ਕਹਿ ਰਹੇ ਨੇ ਕਿ ਇਹ ਰੁਪਏ ਦੀ ਕਮਜ਼ੋਰੀ ਨਾਲੋਂ ਡਾਲਰ ਜ਼ਿਆਦਾ ਮਜ਼ਬੂਤ ਹੋਇਆ, ਔਰ ਉਹਦੇ ਵਿੱਚ ਇੱਕ ਟਰਕੀ ਦੀ ਕਰੰਸੀ ਦਾ ਵੀ ਰੋਲ ਹੈ। ਅਤੇ ਇਸ ਵਿੱਚ ਕਿਉਂਕਿ ਜਦੋਂ ਇੰਟਰਨੈਸ਼ਨਲ ਕਰੰਸੀ, ਐਮਰਜਿੰਗ ਕਰੰਸੀਜ਼, ਐਮਰਜਿੰਗ ਇਕਨੋਮੀ ਦੀ ਕਰੰਸੀ ਦਾ ਮਸਲਾ ਆਉਂਦਾ, ਡਾਲਰ ਦਾ ਆਉਂਦਾ, ਯੂਰੋ ਦਾ ਆਉਂਦਾ, ਰੁਪਏ ਦਾ ਆਉਂਦਾ, ਅਤੇ ਉਹ 'ਚ ਥੋੜ੍ਹੀ ਬਹੁਤੀ ਹੇਠ ਉੱਥੇ ਉਸ ਵਿੱਚ ਹੁੰਦੀ ਰਹਿੰਦੀ ਹੈ। ਪਰ ਉਸ ਵਿੱਚ ਚੇਂਜਿਸ ਦੇ ਵਿੱਚ ਗੌਰਮੈਂਟ ਨੇ ਇੰਟਰਵੀਨ ਕਰਨਾ ਕਿ ਨਹੀਂ ਕਰਨਾ, ਇਹ ਗੌਰਮੈਂਟ ਦਾ ਆਪਣਾ ਫੈਸਲਾ। ਮੇਰਾ ਸਵਾਲ ਬੜਾ ਸਿੱਧਾ, ਡਾਕਟਰ ਜਗਵੰਤ ਸਿੰਘ, ਇਹਦੇ ਲਈ ਜ਼ਿੰਮੇਵਾਰ ਕੌਣ ਆ ਜੇ ਰੁਪਏ ਦੀ ਇਹ ਹਾਲਤ ਹੈਗੀ ਆ? ਮੇਰੇ ਹਿਸਾਬ ਨਾਲ ਗੌਰਮੈਂਟ ਇਸ ਵਿੱਚ ਇੰਟਰਵੈਂਸ਼ਨ ਕੁਝ ਕਰ ਸਕਦੀ ਹੈ, ਇਸ ਨੂੰ ਕੰਟਰੋਲ ਕਰ ਸਕਦੀ ਹੈ। ਨਹੀਂ, ਇਸ ਤੋਂ ਪਹਿਲਾਂ ਜਿਹੜੀ ਸਰਕਾਰ ਰਹੀ ਹੈ ਯੂਪੀਏ ਦੀ, ਐਕਸਪੋਰਟ ਹੈ ਨਹੀਂ, ਇਸ ਕਰਕੇ ਰੁਪਈਏ ਦੀ ਇਹ ਟ੍ਰੈਂਡ ਤਾਂ ਰਹੇਗਾ ਕਿ ਇਹ ਥੋੜਾ ਹੋਰ ਥੱਲੇ ਜਾਂਦਾ ਰਹੇਗਾ, ਪਰ ਇਸ ਮੌਕੇ ਕੋਲ ਬੜੀ ਤੇਜ਼ੀ ਨਾਲ ਥੱਲੇ ਗਿਆ, ਇਸ ਕਰਕੇ ਗਵਰਨਮੈਂਟ ਦੇ ਕੋਲ, ਕਿਉਂਕਿ ਫੋਰੈਕਸ ਸਫੀਸ਼ੀਐਂਟ ਹੈ ਕਿਸੇ ਵੀ ਰੀਜ਼ਨ ਕਰਕੇ, ਸਾਡਾ ਪੋਲੀਟੀਕਲ ਸਿਸਟਮ ਪੂਰਾ ਜ਼ਿੰਮੇਵਾਰ ਹੈ ਰੁਪਏ ਦੀ ਇਸ ਹਾਲਤ ਲਈ। ਪੋਲੀਟੀਕਲ ਦਾ ਵੀ ਹੈ ਤੇ ਇਕਨੋਮੀ ਦਾ ਵੀ ਹੈ, ਇਕਨੋਮੀ ਦਾ ਵੀ ਹੈ, ਯਾਨੀ ਕਿ ਅਸੀਂ ਬੇਬਸ ਆ ਹੁਣ, ਤੇਲ ਦੀਆਂ ਕੀਮਤਾਂ ਘਟਾ ਸਕਦੇ ਨੇ, ਘਟਾ ਸਕਦੇ, ਬਿਲਕੁਲ ਘਟਾ ਸਕਦੇ, ਓਵਰਨਾਈਟ ਘਟਾ ਸਕਦੇ ਯਾਰ, ਤੇ ਤੇਲ ਦੀ ਕੀਮਤ ਘਟਾਉਂਦਾ 1 ਮਿੰਟ ਦਾ ਫੈਸਲਾ ਹੈ, 1 ਮਿੰਟ ਜੋ ਓਵਰ ਕੀਮਤ ਬਤਾ ਦਿਓ, ਮੇਰੇ ਕੋਲ ਵੀ ਲਾਸਟ ਮਿੰਟ ਹੀ ਆ, 1 ਮਿੰਟ ਵਿੱਚ ਸ਼ਾਇਦ ਸਰਕਾਰ ਫੈਸਲਾ ਲਵੇ, ਮੇਰੇ ਕੋਲ 11 ਲੱਖ ਕਰੋੜ ਰੁਪਏ ਰੀਪਲਾਉ ਕਰ, ਅਸੀਂ ਉਮੀਦ ਕਰ ਸਕਦੇ ਹਾਂ ਜਸੇ ਸੇ, ਤੁਹਾਡਾ ਬਹੁਤ ਧੰਨਵਾਦ, ਹਰਜੀਤ ਸਿੰਘ ਤੁਹਾਡਾ ਬਹੁਤ ਧੰਨਵਾਦ, ਸ਼ਰਮਾ ਜੀ ਤੁਹਾਡਾ ਬਹੁਤ ਧੰਨਵਾਦ, ਡਾਕਟਰ ਜਗਵੰਤ ਸਿੰਘ ਤੁਹਾਡਾ ਬਹੁਤ ਧੰਨਵਾਦ, ਤੇਲ ਐਕਸੀਲੇਟਰ ਤੇ ਕਿਉਂ ਤੇ ਰੁਪਇਆ ਵੈਂਟੀਲੇਟਰ ਤੇ ਕਿਉਂ? ਸਵਾਲ ਬਹੁਤ ਸਾਰੇ ਕੀਤੇ ਸਾਰੀਆਂ ਪਾਰਟੀਆਂ ਨੂੰ, ਪਰ ਸਿਆਸਤ ਹੈ ਆਪਦੇ ਤਰੀਕੇ ਨਾਲ ਜਵਾਬ ਦਿੰਦੀ ਹੈ, ਜੇ ਚਾਹੇ ਤਾਂ 1 ਮਿੰਟ ਵਿੱਚ ਕਰ ਸਕਦੀ ਹੈ, ਨਾ ਚਾਹੇ ਤਾਂ ਫਿਰ ਕਵੇ ਸਾਡੇ ਤਾਂ ਹੱਥ ਖੜੇ ਆ। ਹੁਣ ਇਹਨਾਂ ਨੂੰ ਪੁੱਛੋ ਜਦੋਂ ਵੋਟਾਂ ਮੰਗਣ ਆਏ, ਤੁਸੀਂ ਤਾਂ ਕਿਹਾ ਸੀ ਅੱਛੇ ਦਿਨ ਆਉਣਗੇ, ਅੱਛੇ ਦਿਨ ਕਿਵੇਂ ਆਉਣਗੇ ਸਰਕਾਰ, ਇਹਦਾ ਜਵਾਬ ਕੌਣ ਦੇਵੇਗਾ? ਬਹੁਤ ਧੰਨਵਾਦ।